मैं कमर्शियल लगा लाउन जी। तुसी सुन रहे हो रेडियो चंद परदेसी। शिकागो दा 24 घंटे 7 दिन चलन वाला पहला पंजाबी रेडियो। दोस्तों ए सी पैगाम रेडियो चंद परदेसी वालों, आवाज दी मार्फत रेडियो चंद परदेसी नाल जुड़े हुए बहुत ही सत्कार ते दानश्वर दोस्तों, तुहाडी खिदमत च साडे मसले ते सांझा दा प्रोग्राम दी अगलेरी किश्त लैके हाजिर होया हां। मैं हां आप जी दा मेजबान गुरबचन मान। प्रोग्राम विच आप सब दा निघा स्वागत है, अदाब नमस्कार सत श्री अकाल। थानू जान के खुशी होएगी कि मेरे इस प्रोग्राम दे खास मेहमान हन अशोक बांसल जी मानसा वाले, पुरातन गीतकारी दे खोजी, अजिहे सत्कार योग जो अजिहे साहित्यकार जो घर फूक के तमाशा वेखण वालियां विचों ने, गीतकारी दी खोज बदले चाहे उन्हां नूं देश प्रदेश दे किसे खरल खुंजे च जाना क्यों ना पवे, ओ जांदे ने और ओदी उन्हां नूं कोई परवाह नहीं। उन्हां दी पुस्तक मिट्टी नूं फरोल जोगी आ ओदा दूसरा एडिशन छप गया जो उसकी हरमन प्यारता का एक वड्डा सबूत है, और वह भी साहित्य प्रेमी हरबंस बुट्टर जी की कृपालता करके। तीसरी किताब भी किसी मेहरबान की उड़ीक कर रही है, बांसल जी की टूक सुनन वाली है, लो मैं पेश करदा। कहिंदे ऐसा एक समाज सिरजिए हक सच दे जिथे वजन वाजे, ऐसा एक समाज सिरजिए हक सच दे जिथे वजन वाजे, राजां वर्गी परजा होवे परजा वर्गे होवन राजे, परजा वर्गे होवन राजे, ए उन्हां दी ख्वाहिश है। अशोक बांसल जी ने पंजाब दे 60 हीरियां वर्गे गीतकारां दी पछाण नूं अपनी मेहनत ते लगन नाल रोशनाया है, और अजिहे गीतकार जिन्हां दीआं रचनावां नूं आला गीतकारा ने गाया भी है, गायका ने गाया भी है, स्रोतिया ने बेहद पसंद भी किया, पर गीतकार बेपछाने ही रहेगा। अशोक बांसल मानसा जी की खोज उन्होंने उजागर करने विच लगी रही है, और उन्होंने गीतों के मुखड़े ते बंद पेश करेंगे, उन्होंने को सुनांगे। बहुत मेरा ख्याल है थोनू पसंद आएगा। साबका DPRO सरदार उजागर सिंह जी ने अशोक बांसल मानसा जी बारे एक बहुत सोहना आर्टिकल उन्होंने लिखा है, और जिसन एक म्यारी अखबार ने छापिया, जे तुहाडी नजर विच अजे तक नहीं आया तो उन्होंने भी वेखण की कोशिश करना। तुहानू जान के खुशी होएगी कि मेरे नाल अशोक बांसल जी मेरे नाल इस वेले मानसा वाले इस वेले लाइन दे उपर मौजूद ने। मैं उन्होंने अपने वालों अदारा चंद परदेसी वालों और देश विदेश विच जुड़े हुए बेअंत सूझवान स्रोतों की तरफों उन्होंने प्रोग्राम विच शामिल होने लई बहुत मेहरबानी, खुशामदीद जी आया नू। जी अशोक बांसल जी तुहाडा स्वागत है प्रोग्राम दे विच, और बड़ी खुशी हो रही है तुहाडे नाल, और साडी उत्सुकता बनी हुई है थोड़े कोलों काफी सारियां गल्लां बातां जानन दी। सो दसो तुसी की कहना चाहोगे जी? बहुत बहुत धन्यवाद मान साहब। सब तो पहला सत श्री अकाल कबूल हो गए सारे श्रोतियां नूं, सारी तुहाडी टीम नूं। वाह जी वाह। तुसी इक हूक दी गल कीती है, पर जेड़ा विषय ओ विशा एक वक्री किस्म दा विशा है, क्योंकि ए मेरा जनून है, एक इश्क है, ते इश्क दे तो पार दी गल हुंदी है, इश्क मन दी मौज हुंदी है, जे एक धिर पट चरवा सकदे ते दूजी धिर भी कच्चा पक्का नहीं वेंदी। मैं पट तां नहीं चरवा सकदा, आपा लुटा सकदा, आपा लुटाउणा मैनूं पट चरवाउण तों वड्डी गल लगदी है। इश्क नूं मापण दा कोई यंत्र नहीं, ते मेरा इश्क अवलड़ है। जे किते ढग सारंगी तूंडी अलगोजे वजदे होण तां मेरे शरीर अंदर इक झरनाहट जी छिड़न लग पैंदी। जे कोई चंगा गीत मेरे कन्नी पै जे
ਤਾਂ ਮੈਂ ਸ਼ੁੱਧ ਬੁੱਧ ਭੁੱਲ ਜਾਂਦਾ। ਗੀਤਾਂ ਵਾਲੇ ਪੁਰਾਣੇ ਰਿਕਾਰਡ ਦੇਖ ਕੇ ਤਾਂ ਪਾਗਲ ਹੀ ਹੋ ਜਾਂਦਾ। ਇਹੀ ਮੇਰਾ ਇਸ਼ਕ ਹੈ, ਇਹੀ ਮੇਰਾ ਜਨੂਨ ਹੈ। ਇਹਨਾਂ ਗੀਤਾਂ ਨੇ ਬਚਪਨ ਤੋਂ ਲੈ ਕੇ ਅੱਜ ਤੱਕ ਮੇਰਾ ਸਾਥ ਨਿਭਾਇਆ, ਮੇਰੇ ਦੁੱਖ ਸੁੱਖ ਦੇ ਸੀਰੀ ਬਣੇ ਹੈ, ਉਂਗਲੀ ਫੜ ਕੇ ਦੇਸ਼ ਵਿਦੇਸ਼ ਘੁਮਾਇਆ। ਵਾਹ ਵਾਹ। ਇੱਕ ਤੁਸੀਂ ਬੜਾ ਆਪਣੇ ਬਲੌਗ ਚ ਇੱਕ ਬੜੀ ਖਾਸ ਗੱਲ ਦਾ ਜ਼ਿਕਰ ਕੀਤਾ ਹੈ, ਤੇ ਉਹ ਮੇਰਾ ਖਿਆਲ ਜੇ ਆਪਾਂ ਸ਼ੁਰੂ ਕਰ ਲਈਏ ਤੇ ਸਾਰੀਆਂ ਗੱਲਾਂ ਉਹਦੇ ਵਿੱਚ ਆ ਜਾਣਗੀਆਂ। ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ ਹੈ, ਔਰ ਉਹਨਾਂ ਦੇ ਕੁਛ ਗੀਤਾਂ ਜਿਹੜੇ ਉਹਨਾਂ ਦੇ ਮਸ਼ਹੂਰ ਗੀਤ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ, ਔਰ ਜਿੰਨੇ ਅੱਜ ਦੇ ਗਾਇਕ ਨੇ ਉਹ ਕਿਸੇ ਨਾ ਕਿਸੇ ਗੱਲ ਨਾਲ ਨੁਸਰਤ ਫਤਿਹ ਅਲੀ ਸਾਹਿਬ ਦਾ ਕਿਸੇ ਤਰੀਕੇ ਨਾਲ ਕਹਿੰਦੇ ਨੇ ਜੀ ਮੈਂ ਭਾਵੇਂ ਉਹੋ ਜਿਹਾ ਨਹੀਂ ਗਾ ਸਕਦਾ ਹੈਗਾ, ਪਰ ਮੈਂ ਉਹਨਾਂ ਕੋਲੋਂ ਉਹਨਾਂ ਰਾਹੀਂ ਮੈਨੂੰ ਕੁਝ ਚਾਨਣਾ ਹੋਇਆ, ਆਹ ਹੋਇਆ ਆਹ ਹੋਇਆ। ਕਮਾਲ ਦੀ ਗੱਲ ਹੈ ਕਿ ਏਡੇ ਵੱਡੇ ਗਾਇਕ ਨੇ ਵੀ ਜਿਹੜੀਆਂ ਚੀਜ਼ਾਂ ਗਾਈਆਂ ਨੇ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ, ਉਹ ਸਾਰੀਆਂ ਸਾਰਿਆਂ ਨੂੰ ਪਸੰਦ ਨੇ, ਵਾਰ ਵਾਰ ਅਸੀਂ ਸੁਣੀਆਂ ਨੇ, ਲੇਕਿਨ ਉਹਨਾਂ ਦੇ ਗੀਤਕਾਰਾਂ ਬਾਰੇ ਨਹੀਂ ਪਤਾ। ਔਰ ਤੁਸੀਂ ਜਦੋਂ ਇੱਕ ਗੀਤਕਾਰ ਦਾ ਨਾਂ ਉਹਦੇ ਵਿੱਚ ਪਾਇਆ ਵੀ ਇਹ ਭਾਈ ਬਰੀ ਨਿਜ਼ਾਮੀ ਸਾਹਿਬ ਦੇ ਗੀਤ ਨੇ, ਬਹੁਤ ਖੁਸ਼ੀ ਹੋਈ। ਇਹ ਗੱਲਾਂ ਨੇ ਖੋਜ ਦੀਆਂ, ਇਹ ਗੱਲਾਂ ਨੇ ਕਿਸੇ ਇਹੋ ਜਿਹੇ ਜਨੂਨੀ ਵਿਅਕਤੀ ਦੀਆਂ ਜਿਹਨੂੰ ਇਹ ਲੱਗੇ ਵੀ ਮੈਂ ਆਹ ਚੀਜ਼ ਜਿੱਥੋਂ ਵੀ ਮੈਨੂੰ ਮਿਲੇ ਮੈਂ ਲੱਭੂੰਗਾ ਅਤੇ ਮੈਂ ਇਹ ਮੇਰੀ ਕਲਮ ਦਾ ਹਿੱਸਾ ਬਣੂੰਗਾ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਕਿਸਮ ਦੀ ਰੀਝ ਰੱਖਣ ਦੀਆਂ, ਔਰ ਤੁਸੀਂ ਬਾ ਕਮਾਲ ਚੀਜ਼ਾਂ ਕਰ ਰਹੇ ਹੋ। ਜੀ ਜੀ ਬਾਂਸਲ ਜੀ, ਮਾਨ ਸਾਹਿਬ ਗੱਲ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਇਹ ਮੇਰੀ ਕਿਤਾਬ ਦਾ ਵਿਸ਼ਾ ਨਹੀਂ ਹੈ ਜਿਹੜੀ ਛਪ ਚੁੱਕੀ ਹੈ ਜੀ, ਤੇ ਆਪਾਂ ਕਿਤਾਬ ਦੇ ਵਿਸ਼ੇ ਬਾਰੇ ਗੱਲ ਕਰੀਏ ਤੇ ਮੇਰੇ ਖਿਆਲ ਜ਼ਿਆਦਾ ਬੈਟਰ ਹੋਏਗਾ ਜੋ ਉਹਦੇ ਚ ਛਪ ਚੁੱਕੇ। ਠੀਕ ਠੀਕ। ਪਹਿਲੀ ਗੱਲ ਮੁੱਢਲੀ ਗੱਲ ਕੀ ਹੈ ਵੀ ਅਸ਼ੋਕ ਬਾਂਸਲ ਨੇ ਅੱਜ ਕੀਤਾ ਕੀ ਹੈ ਅੱਜ ਤੱਕ, ਮੁੱਦਾ ਇਹ ਹੈ। ਦੇਖੋ ਮੈਂ ਤੁਹਾਨੂੰ ਇੱਕ ਨਾ ਜਿਹੜੀ ਇਤਿਹਾਸਕ ਗੱਲ ਇਹ ਹੈ ਵੀ ਜਦੋਂ ਰਿਕਾਰਡ ਬਣਨੇ ਸ਼ੁਰੂ ਹੋਏ ਮਨੁੱਖ ਦੀ ਆਵਾਜ਼ ਕਿਸੇ ਵੀ ਮਾਧਿਅਮ ਚ ਕੈਦ ਹੋਣੀ ਸ਼ੁਰੂ ਹੋਈ ਸਹੀ, ਤਾਂ ਉਹ ਵੇਲਾ ਸੀ 1899-1900 ਦਾ। ਉਦੋਂ ਜਿਹੜੇ ਰਿਕਾਰਡ ਬਣੇ ਉਹ ਲੱਖ ਦੇ ਰਿਕਾਰਡ ਬਣੇ ਜਿਨ੍ਹਾਂ ਨੂੰ ਸ਼ੀਲੇਖ ਕਿਹਾ ਜਾਂਦਾ ਹੈ। ਉਦੋਂ ਬਿਜਲੀ ਨਹੀਂ ਸੀ ਜੀ, ਉਹ 78 ਚੱਕਰ ਕੱਟਦੇ ਸੀ, ਦੋਵੇਂ ਪਾਸੇ ਇੱਕ ਇੱਕ ਗੀਤ ਹੁੰਦਾ, ਚਾਬੀ ਹੋਈਆਂ ਮਸ਼ੀਨਾਂ ਤੇ ਚੱਲ। ਸਹੀ। ਇਹ ਤਕਰੀਬਨ 60 ਵਰੇ ਇਹੀ ਫਾਰਮੈਟ ਚੱਲਿਆ 1960 ਤੱਕ। 1960 ਦੇ ਵਿੱਚ ਇੱਕ ਨਵਾਂ ਮਟੀਰੀਅਲ ਆਇਆ ਜਿਹਨੂੰ ਪੀਵੀਸੀ ਕਹਿੰਦੇ ਆ ਜੀ। ਉਹ ਰਿਕਾਰਡ ਪੀਵੀਸੀ ਦੇ ਬਣਨੇ ਹੋਏ ਸ਼ੁਰੂ ਹੋਏ, ਇੱਕ ਦੀ ਥਾਂ ਤੇ ਦੋ ਗੀਤ ਆ ਗਏ, ਸਪੀਡ ਘੱਟ ਗਈ 45 ਹੋ ਗਈ, ਫਿਰ ਹੋਰ ਸਪੀਡ ਘੱਟ ਗਈ 33 ਹੋ ਗਈ, ਗੀਤਾਂ ਦੀ ਜਿਹੜੀ ਕੁਆਂਟਿਟੀ ਹੈ ਵੱਧਦੀ ਗਈ 2-3 ਤੋਂ ਲੈ ਕੇ 6 ਤੱਕ ਹੁੰਦੇ। ਜਦੋਂ ਉਹ ਰਿਕਾਰਡ ਆਏ ਤਾਂ ਜਿਹੜੇ, ਜਦੋਂ ਮੈਂ ਪੰਜਾਬੀ ਗੀਤਾਂ ਦੀ ਗੱਲ ਕਰਦਾ ਤਾਂ ਪੰਜਾਬੀ ਜਿਹੜੇ ਪੱਥਰ ਦੇ ਰਿਕਾਰਡ ਸੀ ਜਿਨ੍ਹਾਂ ਨੂੰ ਅਸੀਂ ਲਾਖ ਦੇ ਤਵੇ ਕਹਿਣੇ ਆ, ਉਹਨਾਂ ਦੇ ਗੀਤ ਵੀ ਸਾਨੂੰ ਪੀਵੀਸੀ ਪਲਾਸਟਿਕ ਵਾਲੇ ਤਵਿਆਂ ਤੇ ਪਾਉਣੇ ਪਏ ਜੀ, ਕਿਉਂਕਿ ਬਿਜਲੀ ਆ ਚੁੱਕੀ ਸੀ ਚਾਰੇ ਪਾਸੇ। ਤਾਂ ਜਿਹੜੇ ਪੰਜਾਬੀ ਗੀਤ ਸੀ, ਪੰਜਾਬੀ ਰਿਕਾਰਡ ਸੀ, ਉਹ ਕਲਕੱਤੇ ਬਣਦੇ ਸੀ ਜਿੱਥੇ ਸਾਰਾ ਸਟਾਫ ਬੰਗਾਲੀ ਸੀ। ਠੀਕ। ਉਹਨਾਂ ਨੇ ਜਿਹੜੇ ਕੁਝ ਕੁ ਗੀਤ ਸੀ ਉਹ ਤਾਂ ਚੁੱਕ ਕੇ ਪਲਾਸਟਿਕ ਦੇ ਤਵਿਆਂ ਤੇ ਪਾ ਤੇ ਬਾਕੀ ਪੱਥਰ ਦੇ ਤਵਿਆਂ ਚ ਪੱਥਰ ਬਣ ਕੇ ਰਹਿ ਗਏ। ਰਿਕਾਰਡ ਇਕੱਠੇ ਕਰਨੇ, ਸੋਨੇ ਮੇਰਾ ਸ਼ੌਕ ਸੀ, ਭਾਵੇਂ ਮੇਰੀ ਓਨੀ ਉਮਰ ਨਹੀਂ ਪਰ ਮੈਂ ਪੱਥਰ ਦੇ ਰਿਕਾਰਡ ਇਕੱਠੇ ਕਰਦਾ ਸੀ। ਤਾਂ ਮੇਰੇ ਜ਼ਿਹਨ ਚ ਇੱਕ ਗੱਲ ਆਈ ਵੀ ਯਾਰ ਆਹ ਗੀਤ ਉਦਾਹਰਨ ਵਜੋਂ ਮੈਂ ਦਿੰਦਾ ਵੀ ਜੇ ਮੁੰਡਿਆ ਵੀ ਸਾਡੀ ਤੋਰ ਤੂੰ ਵੇਖਣੀ ਗੜਬਾ ਲੈ ਦੇ ਚਾਂਦੀ ਦਾ ਵੀ ਲੱਕ ਹਿੱਲੇ ਮਜਾਜਣ ਜਾਂਦੀ ਦਾ। ਬਿਲਕੁਲ। ਇਹ ਗੀਤ ਅੱਜ ਵੱਜ ਰਿਹਾ। ਠੀਕ ਹੈ। ਜਿਹੜਾ ਇਸੇ ਰਿਕਾਰਡ ਦੇ ਦੂਜੇ ਪਾਸੇ ਗੀਤ ਸੀ ਬੋਤਾ ਹੌਲੀ ਤੋਰ ਮਿੱਤਰਾ ਮੇਰਾ ਨਰਮ ਕਾਲ ਜਾ ਧੜਕੇ, ਇਹ ਗੀਤ ਕਿੱਧਰ ਗਿਆ? ਆਸਾ ਸਿੰਘ ਮਸਤਾਨਾ ਦਾ ਗੀਤ ਸੀ ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਮੇਰੇ ਯਾਰ ਸਭ ਹੁਮ ਹੁਮਾ ਕੇ ਚੱਲਣਗੇ, ਇਹ ਤਾਂ ਉਪਲਬਧ ਹੈ। ਇਹ ਠੀਕ ਹੈ। ਜਿਹੜਾ ਦੂਜੇ ਪਾਸੇ ਗੀਤ ਸੀ ਦੁਨੀਆਂ ਤੇ ਆ ਕੇ ਜਾਣ ਤੋਂ ਡਰਦਾ ਏ ਆਦਮੀ ਦੇਖੋ ਜੀ ਕੈਸੀ ਨਾਦਾਨੀ ਕਰਦਾ ਏ ਆਦਮੀ, ਇਹ ਕਿੱਧਰ ਗਿਆ?
मैं इस किस्म दे कोई 700-800 गीत इकट्ठे किए, उन्हां नूं डिजिटली क्लीन किया, क्लीन करके दोबारा मार्केट च उसे कंपनी HMV तो रिलीज करवाए। जिथे चाह उथे राह, मेनू पता सी भी पुराने जेडे रिकॉर्ड स्पीकर आला कोले हुंदे है। ठीक है, उस स्पीकर आला भावे मेरे तो 60 किलोमीटर दूर है, भावे 80 किलोमीटर दूर है, भावे 100 किलोमीटर दूर है, ओदियां मेहनतां करनियां पैंदियां, ओनू लालच देना पैंदा, जो मर्जी करना पैंदा, मैं रिकॉर्ड दा डाकू कह लो, चोर कह लो, जो मर्जी कह लो, मैं रिकॉर्ड नहीं सजांदा। वाह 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 वाह। सब तो पहला मैं उन्हां दी ओह तकरीबन 150 दे करीब एल्बम तैयार कीती, जिहड़ी अज भी इंटरनेट दे उत्ते पई है। वाह वाह। दूसरी गल, जदों एल्बम आईयां, एल्बम तो बाद सीडीज आईयां, इंटरनेट का काम शुरू होया, तो जिहड़ियां एल्बम सीगियां उह गायकां दे नां ते बनन लग पईआं। ठीक। सुरेंद्र कौर दे गीत, आसा सिंह मस्ताना दे गीत, चांदी राम दे गीत, हाँ। पर गीतकार उन्हां जो मनफी हुंदे गए। गीतकारां नूं कोई नहीं सी जानदा, किसे नूं नहीं पता भी जदों मेरी अर्थी उठा के चलनगे गीत लिखिया किने। ठीक है, सही है, कोई नहीं जानदा इस गल नूं, नहीं जानदा। तां मेरे मेरे मन दे विच सवाल उठिया कि मैं गीत कवरां बारे गल करां। वाह। ते जदों सिलसिला शुरू हुंदा है उह कित्थों हुंदा है, मैं इंग्लैंड गया रिकॉर्ड करन दा, इकट्ठे करन दा शौक तां मैनूं पहले दिनों ही सी। जी। जिहड़े पंजाबी गीत सी, जिहड़े पाकिस्तान दे वड्डे कलाकारां दे गीत सी, उह हिंदुस्तान च वी उहनां दे रिकॉर्ड बणे। जिहड़े हिंदुस्तान दे वड्डे कलाकार सी, उहनां दे रिकॉर्ड पाकिस्तान दे विच वी बणे। ठीक। हिंदुस्तानी कलाकारां ने मोहम्मद सदीक, सुरेंद्र कौर, आसा सिंह मस्ताना, लालचंद, यवला जट दे जिहड़े रिकॉर्ड सी उह कराची च बणे। नूर जहां, आलम लोहार, शौकत अली दे रिकॉर्ड कलकत्ते वी बणे। बल्ले। तां मैनूं इंग्लैंड दे विचों भारतीय गायकां दे कुछ रिकॉर्ड कराची दे बणे हुए इंग्लैंड चो लभ गए। बल्ले बल्ले। जिन्हां च इक रिकॉर्ड मैनूं मिलिया, उहदे इक पासे गीत सी जुत्ती कसूरी पैरी ना पूरी। बहुत बहुत मशहूर, बहुत हरमन प्यारा गीत, क्या बात है। दूजे पासे उहदे गीत सी शौंकण मेले दी। हां हां, वाह वाह। ठीक है जी, उहदे ते गायकां दे नां लिखे होए, कंपनी दा नां लिखिया होया, ते गीतकारां वजों इक पासे गीतकार लिखा होया एन नूरपुरी। मैं समझ गया कि नंद लाल नूरपुरी है। ठीक है। दूजे पासे जुत्ती कसूरी पैरी ना पूरी, गीतकार जीसी धवन। हुण जीसी धवन कौन है? नहीं पता। किसे इंटरनेट, किसे किताब, किसे यूट्यूब ते उहदे बारे किते कोई जिक्र नहीं। ठीक है, बिल्कुल सही है। मैं भारत आ गया, भारत आके अपनी निजी लाइब्रेरी दे विच फोला फाली कीती, मैनू ओही भारत दा बनिया हुआ रिकॉर्ड मिल गया। अच्छा। जुत्ती कसूरी पैरी ना पूरी सुरेंद्र कौर दा गाया है। वाह वाह। तां उहदे ते वी गीतकार ज्ञान चंद धवन लिखिया होया। ठीक। हुण जीसी धवन ते ज्ञान चंद धवन तां इको ही नां है। उस तों बाद होर रिकॉर्ड फरोले, एक मोहम्मद सदीक दा रिकॉर्ड लभ गया। झग्गा वैल दा, ते उत्ते लगे तारे ना कल्ली किते जाई बली। ठीक। गीतकार ज्ञान चंद धवन, सदीक दे दो होर गीत लभ गए। शाम दा वेला सदीक साहब नूं फोन मारिया, सदीक साहब ज्ञान चंद धवन कौन है जी? तां सदीक साहब कहिंदे बांसल मैं नहीं इन्हां नूं जानदा। मैं कहा जी तुसीं इन्हां दे गीत गाए है? कहिंदा बिल्कुल गाए है मैं गीत इन्हां दे, पर ए गीत मैनूं HMV कंपनी दे मैनेजर बाबू संत राम ने दिते सी। मैनूं गीत चंगे लगे, मैं कंपोज करके रिकॉर्ड कराते, पर मैं धवन साहब नूं नहीं जानदा। अच्छा। वाह वाह। मेरी गल खूह जटवंग द्वारा फिर डिग पी। वाह वाह। तो जिवें जिवें कहंदे सियाने, कहंदे मिट्टी दा फरोल जोगी आ नहीं लभणे लाल गुआचे। गल तां उहनां दी ठीक है, पर मेरे अंदरले जोगी लई इह चैलेंज। वाह।
मैं हर थां ते जिक्र करदा क्योंकि बाकी गीतकारां नाल मैं काम कर चुकिया सी। मैं इस किताब चो थोड़ी जी गल तुहाडे नाल अगे वधावां जी। मैं दर दर खाक छाणी बड़े लोकां नूं पुछिया, बड़े वड्डे वड्डे साहित्यकारां नूं, पुराने गीतकारां नूं, किते कोई गल राह ना पई। ता एक दिन दिल्ली बैठे आ शाम नूं, ता मैं किसे दोस्त ने मैनूं इंट्रोड्यूस कराया किसे बंदे नाल वी पुराने गीतां दा शौंकी है, पुराने गीतां दे काम कर रहा है। उन्हें दसिया साउथ दिल्ली दे विच मैं गया सी, उत्थे एक गहने दा बहुत वड्डा शोरूम सी, उस शोरूम दे विच उन्हां ने भूपू वाली पुरानी जिहड़ी मशीन सी चाबी वाली, ओह भी रखी हुई सी। ते मैं उन्हां नूं पुछिया भी यार दुकान तो तुहाडी सोने चांदी दी है, हीरे दी है, ते तुसीं आ कादे वास्ते रखी है? ਉਹ ਕਹਿੰਦਾ ਸਰਦਾਰ ਜੀ ਤੁਸੀਂ ਪੰਜਾਬੀ ਬੋਲਦੇ ਹੋ, ਜੇ ਤੁਸੀਂ ਪੰਜਾਬੀ ਗੀਤ ਸੁਣੇ ਹੁਣ ਤਾਂ ਜਿਹੜੇ ਪੁਰਾਣੇ ਗੀਤ ਆ ਸਾਡੇ ਕਿਸੇ ਦਾਦੇ ਪੜਦਾਦੇ ਦੇ ਲਿਖੇ ਹੋਏ। ਅੱਛਾ। ਮੈਂ ਕਿਹਾ ਬਾਈ ਜੀ ਉਹਦਾ ਨੰਬਰ ਮਿਲ ਸਕਦਾ ਸ਼ੋਰੂਮ ਦਾ? ਉਹ ਕਹਿੰਦਾ ਮਿਲ ਸਕਦਾ। ਉਹਨੇ ਘਰੇ ਆਪਣੇ ਫੋਨ ਕੀਤਾ ਆਪਣੀ ਘਰ ਵਾਲੇ ਨੂੰ, ਕਹਿੰਦਾ ਵੀ ਜਿਹੜੀ ਆਪਾਂ ਮੁੰਦਰੀ ਲੈ ਕੇ ਆਏ ਸੀ ਛੋਟੇ ਜਿਹੇ ਪਰਸ ਚ ਪਾ ਕੇ ਦਿੱਤੀ ਸੀ, ਉਹਦਾ ਨੰਬਰ ਲਿਖਿਆ ਮੈਨੂੰ ਲਗਾ। ਅੱਛਾ। ਉਹਨੇ ਨੰਬਰ ਲਿਆ, ਜਦੋਂ ਨੰਬਰ ਲਿਆ ਮੈਨੂੰ ਦੇ ਤਾ, ਮੈਂ ਫੋਨ ਮਾਰਿਆ। ਉਹ ਕਹਿੰਦੇ ਜੀ ਅੱਜ ਤਾਂ ਮੈਂ ਕਲਕੱਤੇ ਆ ਕਿਸੇ ਕੰਮ ਗਿਆ ਹੋਇਆਗਾ, ਹਫਤੇ ਬਾਅਦ ਆ ਜਾਓ ਤੁਸੀਂ। ਮੈਂ ਮਿੱਥੇ ਸਮੇਂ ਤੇ ਉੱਥੇ ਚਲਾ ਗਿਆ ਜੀ। ਤਾਂ ਉਹ ਜਿਹੜਾ ਮੁੰਡਾ ਦੁਕਾਨ ਦੇ ਉੱਤੇ ਸੀ ਸ਼ੋਰੂਮ ਤੇ, ਉਹਨੇ ਮੈਨੂੰ ਦੱਸਿਆ ਕਿ ਮੇਰਾ ਨਾਂ ਵੀ ਅਸ਼ੋਕ ਬਾਂਸਲ ਹੈ, ਮੇਰਾ ਨਾਂ ਵੀ ਚੇਤਨ ਬਾਂਸਲ ਹੈ। ਵਾਹ। ਮੇਰੇ ਡੈਡੀ ਦਾ ਨਾਂ ਅਸ਼ੋਕ ਬਾਂਸਲ ਸੀ, ਉਹ ਇੱਕ ਸਾਲ ਪਹਿਲਾਂ ਇਸ ਜਹਾਨੋਂ ਤੁਰ ਗਏ। ਜਿਹੜੇ ਗਿਆਨ ਚੰਦ ਧਵਨ ਸੀ ਉਹ ਮੇਰੇ ਡੈਡੀ ਦੇ ਸਕੇ ਨਾਨਾ ਜੀ ਸੀ। ਵਾਹ। ਉਹ ਉਹਨੇ ਆਪਣੀ ਕਾਰ ਚ ਬਿਠਾਇਆ ਤੇ ਆਪਦੇ ਪਿਓ ਦੇ ਨਾਨਕੇ ਘਰ ਮੈਨੂੰ ਲੈ ਗਿਆ। ਵਾਹ। ਹੁਣ ਉਹ ਮੁੰਡਾ ਵੀ ਆਪਦੇ ਪਿਓ ਦੇ ਨਾਨਕੇ 15-18 ਵਰਿਆਂ ਬਾਅਦ ਗਿਆ ਸੀ, ਜਾ ਕੇ ਬੈਲ ਵਜਾਈ ਉਹਨੇ। ਇੱਕ ਬਜ਼ੁਰਗ ਔਰਤ ਨੇ ਦਰਵਾਜ਼ਾ ਖੋਲਿਆ ਜਿਹਦੀ ਉਮਰ ਤਕਰੀਬਨ 85-90 ਵਰੇ। ਅੱਛਾ। ਉਹਨੇ ਦੱਸਿਆ ਕਿ ਮੈਂ ਚੇਤਨਾ ਅਸ਼ੋਕ ਦਾ ਬੇਟਾ। ਉਸ ਔਰਤ ਨੇ ਪਹਿਚਾਣ ਲਿਆ, ਅੰਦਰ ਬਿਠਾਇਆ। ਤਾਂ ਚੇਤਨ ਨੇ ਮੈਨੂੰ ਦੱਸਿਆ ਕਿ ਇਹ ਗਿਆਨ ਚੰਦ ਧਵਨ ਹੋਰਾਂ ਦੀ ਵੱਡੀ ਨੂੰਹ ਹੈ। ਬੋਲੇ। ਹੁਣ ਸਾਰਾ ਕੁਝ ਮੇਰੇ ਹਵਾਲੇ ਸੀ, ਇਹਦਾ ਚ ਇੱਕੋ ਹੀ ਗੱਲ ਸੀ, ਧਵਨ ਧਵਨ ਧਵਨ। ਗੱਲਾਂ ਬਾਤਾਂ ਹੋਈਆਂ, ਮੈਂ ਪੁੱਛਿਆ ਮਾਤਾ ਜੀ ਧਵਨ ਸਾਹਿਬ ਬਾਰੇ ਦੱਸੋ, ਤੁਹਾਡਾ ਨਾਂ ਕੀ ਹੈ? ਕਹਿੰਦੀ ਬੱਚੇ ਮੇਰਾ ਨਾਂ ਰਮੇਸ਼ ਹੈ। ਅੱਛਾ। ਤੇ ਮੈਂ ਕਿਹਾ ਧਵਨ ਸਾਹਿਬ ਬਾਰੇ ਦੱਸੋ। ਕਹਿੰਦੀ ਬਸ ਉਹ ਮੇਰੇ ਸਹੁਰਾ ਸਾਹਿਬ ਸੀ, ਇਸੇ ਕਮਰੇ ਚ ਬੈਠੇ ਇੱਥੇ ਲਿਖਦੇ ਰਹਿੰਦੇ, ਮੁਸ਼ਾਇਰਿਆਂ ਤੇ ਜਾਂਦੇ, ਤੇ ਵੱਡੇ ਵੱਡੇ ਗਵਈਏ ਵੀ ਸਾਡੇ ਘਰ ਆਉਂਦੇ। ਉਹ ਸੁਰਿੰਦਰ ਕੌਰਾਂ, ਪ੍ਰਕਾਸ਼ ਕੌਰਾਂ, ਉਹ ਆਸਾ ਸਿੰਘ ਮਸਤਾਨਾ, ਤੂੰ ਇੱਕ ਤਾਰਾ ਫੜ ਕੇ ਗਾਉਂਦਾ ਹੁੰਦਾ ਸੀ, ਮੈਂ ਉਹਦਾ ਨਾਂ ਭੁੱਲ ਗਈ ਚੇਤੇ ਕਰਕੇ। ਕਹਿੰਦੀ ਹਾਂ ਹਾਂ, ਰਮਤਾ, ਇਹ ਸਾਰੇ ਸਾਡੇ ਘਰ ਆਉਂਦੇ। ਅੱਛਾ। ਮਾਤਾ ਜੀ ਕੋਈ ਯਾਦ ਤੁਹਾਡੇ ਹੋਵੇ, ਕੋਈ ਧਵਨ ਸਾਹਿਬ ਦੇ ਕੋਈ ਹੱਥ ਲਿਖਤ ਕਾਗਜ਼ ਤੁਹਾਡੇ ਕੋਲੇ ਪਏ ਹੋ? ਕਹਿੰਦੀ ਬੱਚੇ ਇੱਥੇ ਅਲਮਾਰੀ ਦੇ ਵਿੱਚ ਪਏ ਸੀ, ਪਿੱਛੇ ਜੇ ਅਲਮਾਰੀ ਨੂੰ ਦੀਮਕ ਲੱਗ ਗਈ, ਮੈਂ ਉਹ ਕੂੜਾ ਬਣ ਗਿਆ ਉਹ ਕਾਗਜ਼ਾਂ ਦਾ, ਮੈਂ ਟੋਕਰਾ ਭੜ ਕੇ ਬਾਹਰ ਸੁੱਟਿਆ ਤੇ ਮੇਰੀ ਇੱਕ ਚੀਕ ਨਿਕਲ ਗਈ। ਮੈਂ ਕਿਹਾ ਉਹ ਜਿਹੜੀ ਤਾਂ ਸਿਉਂਕ ਹੈ, ਦੀਮਕ ਹੈ, ਉਹਨਾਂ ਕਾਗਜ਼ਾਂ ਨੂੰ ਨੀ ਬਲਕਿ ਪੰਜਾਬੀ ਜ਼ੁਬਾਨ ਦੇ ਵਾਰਸਾਂ ਨੂੰ ਲੱਗ ਗਈ। ਮਾਨ ਸਾਹਿਬ ਮੈਂ ਰੋ ਨੀ ਸਕਦਾ ਸੀ, ਸਹੀ ਹੈ, ਦਰਦ ਸੀ। ਤੇ ਮੈਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਕੋਈ ਯਾਦ ਤੁਹਾਡੇ ਹੋਵੇ ਉਹਨਾਂ ਦੀ ਖਾਸ ਗੱਲ? ਕਹਿੰਦੀ ਨਹੀਂ ਬੱਚੇ, ਬਸ ਐਸੇ ਐਸੇ ਤਖ਼ਤ ਪੋਸਟ ਤੇ ਬੈਠੇ ਲਿਖਦੇ ਰਹਿੰਦੇ, ਉਹਨਾਂ ਨੇ ਤਾਂ ਕਈ ਵਾਰੀ ਮੇਰੇ ਤੇ ਵੀ ਗੀਤ ਲਿਖ ਦਿੱਤੇ। ਅੱਛਾ। ਮੈਂ ਕਿਹਾ ਮਾਤਾ ਉਹ ਕਿੱਦਾਂ? ਕਹਿੰਦੀ ਬੱਚੇ ਮੇਰੀ ਨਵੀਂ ਨਵੀਂ ਸ਼ਾਦੀ ਹੋਈ ਸੀ, ਤੇ ਉਸ ਵੇਲੇ ਅਸੀਂ ਕਿਸ਼ਨਗੰਜ ਰੇਲਵੇ ਸਟੇਸ਼ਨ ਦੇ ਕੁਆਟਰਾਂ ਚ ਰਹਿੰਦੇ ਸੀ। ਮੇਰੇ ਪਤੀ ਮਿਊਨਸਪੈਲਿਟੀ ਦੇ ਵਿਚ ਨੌਕਰੀ ਕਰਦੇ ਸੀ। ਸ਼ਾਮੀ ਮੇਰੇ ਮੈਂ ਰੋਟੀ ਬਣਾ ਕੇ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਆ ਤੇ ਮੇਰੇ ਪਤੀ ਲੇਟ ਹੋ ਗਏ। ਮੈਂ 2-3 ਵਾਰ ਦਰਵਾਜੇ ਵੱਲ ਵਧੀ, ਮੈਂ ਨਵੀਂ ਨਵੀਂ ਆਈ ਸੀ ਤੇ ਪਿਤਾ ਜੀ ਨੇ ਕਿਤੇ ਮੈਨੂੰ ਇਧਰ ਉਧਰ ਤੁਰੀ ਫਿਰਦੀ ਨੂੰ ਵੇਖ ਲਿਆ। ਉਹਨਾਂ ਨੇ ਤਾਂ ਮੇਰੇ ਤੇ ਗੀਤ ਲਿਖ ਛੱਡਿਆ। ਅੱਛਾ। ਮੈਂ ਕਿਹਾ ਮਾਤਾ ਉਹ ਗੀਤ ਕਿਹੜਾ ਸੀ? ਕਹਿੰਦੀ ਬੱਚੇ ਉਹ ਗੀਤ ਵੀ ਸੁਰਿੰਦਰ ਕੌਰਾਂ, ਪ੍ਰਕਾਸ਼ ਕੌਰਾਂ ਨੇ ਗਾਇਆ ਸੀ। ਉਹ ਗੀਤ ਸੀ ਲੋਡੇ ਵੇਲੇ ਮਾਹੀਏ ਆਉਣਾ, ਮਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ ਲਾਲ ਚੂੜਾ ਛਣਕ ਦਾ। ਵਾਹ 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 ਵਾਹ, ਬਹੁਤ ਮਸ਼ਹੂਰ ਗੀਤ। ਹਾਂ, ਕਿਆ ਬਾਤ ਹੈ।
मतलब ਇਹ ਕਿਤਾਬ ਦੀ ਮੇਰੀ ਸ਼ੁਰੂਆਤ ਹੈ ਇਹੀ ਇਹਦੇ ਵਿੱਚ ਕਿਤਾਬ ਦੇ ਵਿੱਚ ਹੈ ਏਦਾਂ ਦੇ ਉਹਨਾਂ 20 ਗੀਤਕਾਰਾਂ ਦਾ ਮੈਂ ਜ਼ਿਕਰ ਕੀਤਾ ਹੈ ਔਰ ਮੈਨੂੰ ਲੱਗਦਾ ਪਿਛਲੀਆਂ 3 ਪੀੜ੍ਹੀਆਂ ਤੋਂ ਜਿਹੜੇ ਗੀਤ ਸਾਡੇ ਇੱਧਰ ਤੁਰੇ ਫਿਰਦੇ ਹੈ ਕਿ ਬਾਜਰੇ ਦਾ ਸਿੱਟਾ ਸਾ ਤਲੀ ਤੇ ਮਰੋੜਿਆ ਰੁੱਠੜਾ ਜਾਂਦਾ ਮਾਹੀਆ ਸਾ ਗਲੀ ਵਿੱਚੋਂ ਮੋੜਿਆ ਸਹੀ ਹੈ ਜੇ ਜੁੱਤੀ ਕਸੂਰੀ ਪੈਰੀ ਨਾ ਪੂਰੀ ਧਾਗਾ ਵੇ ਧਾਗਾ ਧਾਗੇ ਦਾ ਰੰਗ ਮਹਿੰਦੀ ਮੈਂ ਨਾ ਬਾਜ ਤੇਰੇ ਪਲ ਦਹਿੰਦੀ ਅੰਮ੍ਰਿਤਸਰ ਦੀਆਂ ਬੜੀਆਂ ਹੁਣ ਮੈਂ ਖਾਂਦੀ ਨਾ ਤੂੰ ਮਰੇ ਨਾ ਛੜੀਏ ਹੁਣ ਮੈਂ ਸਹਿੰਦੀ ਦਾ ਉੱਥੇ ਲੈ ਚੱਲ ਚਰਖਾ ਵੀ ਰਵ ਜਿੱਥੇ ਤੇਰੇ ਹਲ ਚੱਲ ਦੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ ਠੀਕ ਹੈ ਜੀ ਏਦਾਂ ਦੇ ਸਾਰੇ ਗੀਤ ਧਾਵਨ ਸਾਹਿਬ ਦੇ ਨੇ ਮੇਲੇ ਨੂੰ ਚੱਲ ਮੇਰੇ ਨਾਲ ਕੁੜੇ ਉਹਦੇ ਢੋਲ ਪਟਿਆਲੇ ਆਉਂਦਾ ਗਿੱਧੇ ਵਿੱਚ ਨੱਚੀਦਾ ਪਿਆ ਭੁੜਕੇ ਲਾਲ ਪਰਾਂਦਾ ਝੱਗਾ ਵੈਲਦਾ ਤੇ ਉੱਤੇ ਲੱਗੇ ਤਾਰੇ ਨਾ ਕੱਲੀ ਕਿਤੇ ਜਾਈ ਬੱਲੀਏ ਇਦਾਂ ਦੇ ਅਨੇਕਾਂ ਗੀਤ ਨੇ ਜਿਨ੍ਹਾਂ ਦਾ ਰਚੇਤਾ ਧਾਵਨ ਗਿਆਨ ਚੰਦ ਧਾਵਨ ਹੈ ਉਹਨਾਂ ਦੇ ਉਹ ਐਵੀਡੈਂਸ ਵਜੋਂ ਰਿਕਾਰਡ ਮੇਰੇ ਕੋਲੇ ਪਏ ਨੇ ਮੌਜੂਦ ਨੇ ਪਰ ਕਿਸੇ ਵੀ ਕਿਤੇ ਵੀ ਥਾਂ ਤੇ ਗਿਆਨ ਚੰਦ ਧਾਵਨ ਗੀਤਕਾਰ ਦਾ ਜ਼ਿਕਰ ਨਹੀਂ ਹੋਇਆ ਔਰ ਪੰਜਾਬੀਆਂ ਨੇ ਆਪਦੇ ਚੇਤਿਆਂ ਚੋਂ ਵਿਸਾਰਤਾ ਇਹੀ ਸਾਡਾ ਦਰਦ ਸੀ ਜਿਹੜਾ ਮੈਂ ਇਸ ਕਿਤਾਬ ਰਾਹੀਂ ਅੱਗੇ ਲੈ ਕੇ ਆਉਂਦਾ ਸਹੀ ਹੈ ਵਾਹ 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 ਇੱਕ ਤੁਹਾਡੇ ਕੋਲ ਹੋਰ ਬਾਂਸਲ ਸਾਹਿਬ ਮੇਰੇ ਖਿਆਲ ਉਹ ਜ਼ਿਕਰ ਕੀਤਾ ਹੈ ਤੁਹਾਡੇ ਆਰਟੀਕਲ ਦੇ ਵਿੱਚ ਉਜਾਗਰ ਸਿੰਘ ਹੋਣਾ ਨੇ ਜਿਹਦੇ ਵਿੱਚ ਇਉਂ ਲੱਗਦਾ ਵੀ ਜਿੰਨੇ ਕੁ ਮਿਸਰੇ ਤਾਂ ਰਿਕਾਰਡ ਵਿੱਚ ਆ ਜਾਂਦੇ ਸੀ ਕਿਸੇ ਗੀਤ ਦੇ ਉਹ ਤਾਂ ਲੋਕ ਸੁਣ ਲੈਂਦੇ ਸੀ ਯਾਦ ਵੀ ਕਰਦੇ ਸੀ ਔਰ ਵਾਰ ਵਾਰ ਦੁਹਰਾਉਂਦੇ ਵੀ ਸੀ ਕਿਉਂਕਿ ਉਹ ਬੜੇ ਪਾਪੂਲਰ ਗੀਤ ਸੀਗੇ ਪਰ ਕੁਛ ਇਹੋ ਜਿਹੇ ਬੰਦ ਵੀ ਸੀਗੇ ਕਈ ਗੀਤਾਂ ਦੇ ਜਿਹਦਾ ਤੁਹਾਡੇ ਕੋਲ ਜ਼ਿਕਰ ਮੌਜੂਦ ਹੈ ਜਿਹਦੇ ਵਿੱਚ ਤੁਹਾਨੂੰ ਪਤਾ ਵੀ ਆਹ ਹੋਰ ਸ਼ਬਦ ਵੀ ਸੀਗੇ ਆਹ ਹੋਰ ਬੰਦ ਵੀ ਸੀਗੇ ਲੇਕਿਨ ਉਹ ਰਿਕਾਰਡ ਵਿੱਚ ਤਾਂ ਫਿਰ ਉਹ ਪਤਾ ਆਪਾਂ ਨੂੰ ਵੀ ਜਿੰਨਾ ਸਮਾਂ ਹੁੰਦਾ ਉਹਦੇ ਵਿੱਚ ਕਿੰਨਾ ਕੁ ਸਮਾ ਸਕਦਾ ਉਹਨਾਂ ਕੀ ਸਮਾ ਸਕਦਾ ਅਤੇ ਉਹ ਗੀਤ ਜਿਹੜੇ ਹੈਗੇ ਉਹ ਜਿਨ੍ਹਾਂ ਦਾ ਹੁਣ ਹੋਰ ਕਿਤੇ ਪਾਸੇ ਨਹੀਂ ਲੱਗ ਰਿਹਾ ਪਤਾ ਉਹ ਤੁਹਾਡੇ ਕੋਲੋਂ ਉਹ ਚੀਜ਼ ਜਿਹੜੀ ਹੈਗੀ ਹੈ ਜਿਹੜੀ ਉਸ ਕਿਸਮ ਦੀ ਇਕੱਠੀ ਕੀਤੀ ਹੋਈ ਹੈ ਇਹ ਵੀ ਇੱਕ ਬਹੁਤ ਵੱਡਾ ਸ਼ਾਨਦਾਰ ਖਜ਼ਾਨਾ ਹੈ ਤੁਹਾਡੇ ਕੋਲ ਹਾਂ ਉਹ ਏਦਾਂ ਹੈ ਕਿ ਇਹਨਾਂ ਗੀਤਕਾਰਾਂ ਬਾਰੇ ਜਦੋਂ ਮੈਂ ਖੋਜ ਕੀਤੀ ਤਾਂ ਉਹਨਾਂ ਦੇ ਜਿਹੜੇ ਗੀਤ ਰਿਕਾਰਡ ਹੋ ਗਏ ਉਹਦੇ ਕੁਝ ਬੰਦ ਐਸੇ ਵੀ ਸੀ ਜਿਹੜੇ ਰਿਕਾਰਡ ਨਹੀਂ ਹੋਏ ਸੀ ਠੀਕ ਹੈ ਮੈਂ ਆਪਣੀ ਕਿਤਾਬ ਚ ਉਹਨਾਂ ਦਾ ਵੀ ਜ਼ਿਕਰ ਕੀਤਾ ਉਦਾਹਰਨ ਵਜੋਂ ਮੈਂ ਤੁਹਾਨੂੰ ਦੱਸਦਾ ਵੀ ਇੱਕ ਸ਼ਾਇਰ ਸੀ ਪੰਜਾਬ ਦੇ ਬਹੁਤ ਵੱਡੇ ਇੰਦਰਜੀਤ ਸਿੰਘ ਤੁਲਸੀ ਜੀ ਸੁਣਨਾ ਚਾਹਵਾਂਗੇ ਹਾਂ ਜੀ ਉਹਨਾਂ ਦੇ ਗੀਤ ਵੀ ਅੱਜ ਲੋਕ ਗੀਤਾਂ ਦਾ ਰੁਤਬਾ ਹਾਸਲ ਕਰ ਚੁੱਕੇ ਤੇ ਸਾਡੇ ਬਹੁਤੇ ਵਿਦਵਾਨ ਉਹਨਾਂ ਨੂੰ ਲੋਕ ਗੀਤ ਹੀ ਦੱਸ ਰਹੇ ਆ ਜੀ ਉਦਾਹਰਨ ਵਜੋਂ ਇੱਕ ਗੀਤ ਸੀ ਕਿ ਇੱਧਰ ਕਣਕਾਂ ਉਧਰ ਕਣਕਾਂ ਵਿੱਚ ਕਣਕਾਂ ਦੇ ਬੂਰ ਪਿਆ ਮੁਟਿਆਰੇ ਜਾਣਾ ਦੂਰ ਪਿਆ ਦੇਖੋ ਇਹਦੇ ਚੀਜ਼ ਸੀ ਆਲਿਆਂ ਚ ਗੋਡੀਆਂ ਪਟੋਲੇ ਨੇ ਉਡੀਕਦੇ ਜਾਂ ਤੇਰੇ ਬਿਨਾਂ ਤੇ ਖੂਹਾਂ ਦੀਆਂ ਤਿੰਨਾਂ ਨੇ ਪਿਆਸੀਆਂ ਹੁਣ ਭੁੱਲ ਜਾਣੀਆਂ ਨੇ ਖਿੱਦੋ ਦੀਆਂ ਬੱਚੀਆਂ ਲੁਕ ਲੁਕ ਵੇਖਦੀ ਹੈ ਅੱਜ ਤੇਰੀ ਮਾਂ ਨੀ ਬਾਰੀ ਵਿੱਚ ਵੀਰਾਂ ਦੀਆਂ ਵਹੁਟੀਆਂ ਖਲੋਤੀਆਂ ਹੰਝੂਆਂ ਦੇ ਨਾਲ ਜਿੰਨਾ ਚੁੰਨੀ ਅਸੀਂ ਧੋਤੀ ਆ ਇਹ ਅੰਤਰੇ ਦਾ ਰਿਕਾਰਡ ਹੋ ਗਈ ਸੀਗੀ ਜਿਹੜੇ ਅੰਤਰੇ ਨਹੀਂ ਰਿਕਾਰਡ ਹੋਏ ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦਾ ਵਾਹ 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 ਕਿ ਉੱਠ ਉੱਠ ਤੱਕਦੇ ਨੇ ਗਲੀਆਂ ਦੇ ਕੱਖ ਨੀ ਤੇਰੇ ਉੱਤੋਂ ਮੋਤੀ ਬਾਰੇ ਇੱਕ ਇੱਕ ਅੱਖ ਨੀ ਖਿੜਖਿੜ ਹੱਸਦਾ ਏ ਸਹੁਰਿਆਂ ਦਾ ਵਿਹੜਾ ਅੱਜ ਖਿੜਖਿੜ ਹੱਸਦਾ ਏ ਸਹੁਰਿਆਂ ਦਾ ਵਿਹੜਾ ਅੱਜ ਮਾਪਿਆਂ ਦਾ ਰੋਂਦਾ ਏ ਗਰੂਰ ਪਿਆ ਮੁਟਿਆਰੇ ਜਾਣਾ ਦੂਰ ਪਿਆ ਇਹ ਇੱਕ ਵਾਰੀ ਫੇਰ ਰਿਪੀਟ ਕਰਿਓ ਬਹੁਤ ਬਹੁਤ ਸੋਹਣੀਆਂ ਵਾਹ ਵਾਹ ਬਹੁਤ ਸੋਹਣੀਆਂ ਸਤਰਾਂ ਨੇ ਜੀ ਉੱਠ ਉੱਠ ਤੱਕਦੇ ਨੇ ਗਲੀਆਂ ਦੇ ਕੱਖ ਨੀ ਤੇਰੇ ਉੱਤੋਂ ਮੋਤੀ ਬਾਰੇ ਇੱਕ ਇੱਕ ਅੱਖ ਨੀ ਖਿੜਖਿੜ ਹੱਸਦਾ ਏ ਸਹੁਰਿਆਂ ਦਾ ਵਿਹੜਾ ਅੱਜ ਮਾਪਿਆਂ ਦਾ ਰੋਂਦਾ ਏ ਗਰੂਰ ਪਿਆ ਮੁਟਿਆਰੇ ਜਾਣਾ ਦੂਰ ਪਿਆ ਜਾਂ ਇੱਕ ਹੋਰ ਅੰਤਰਾ ਸੀ ਇਹਦਾ ਜਿਹੜਾ ਰਿਕਾਰਡ ਨਹੀਂ ਹੋਇਆ ਚੁੱਕ ਚੁੱਕ ਬੂਥੀਆਂ ਨੇ ਵੇਖ ਰਹੀਆਂ ਮੱਝੀਆਂ ਚੁੱਕ ਚੁੱਕ ਬੂਥੀਆਂ ਨੇ ਵੇਖ ਰਹੀਆਂ ਮੱਝੀਆਂ ਤੇਰੇ ਹੀ ਪਿਆਰ ਵਿੱਚ ਗੋਰੀਆਂ ਨੇ ਬੱਝੀਆਂ ਮਹਿੰਦੀ ਵਾਲੇ ਚੱਪੇ ਹੱਥਾਂ ਵਿੱਚ ਜਾਂਦਾ ਵੇਖ ਹੁੰਦਾ ਲਾਕੇ ਮਧਾਣੀਆਂ ਦਾ ਚੂਰ ਪਿਆ ਮੁਟਿਆਰੇ ਜਾਣਾ ਦੂਰ ਜਿਹੜੇ ਅੰਤਰੇ ਚ ਇਹਨਾਂ ਨੇ ਨਾ ਪਾਇਆ ਸੀ ਉਹ ਵੀ ਰਿਕਾਰਡ ਨਹੀਂ ਹੋਇਆ ਉਹ ਅੰਤਰਾ ਸੀ ਦਿੱਤਾ ਇਹ ਸੰਯੋਗਾਂ ਤੈਨੂੰ ਡੋਲੀ ਦਾ ਇਹ ਹੂਟਾ ਨੀ
ਤੇਰੇ ਬਾਝੋ ਸੁੱਕ ਜਾਣਾ ਤੁਲਸੀ ਦਾ ਬੂਟਾ ਨੀ। ਦੇਖੋ ਇੰਦਰਜੀਤ ਸਿੰਘ ਤੁਲਸੀ ਨੇ ਆਪਣਾ ਨਾਂ ਕਿੱਦਾਂ ਪਾਇਆ। ਵਾਹ ਵਾਹ ਬਹੁਤ ਸੋਹਣਾ ਬਹੁਤ ਸੋਹਣਾ ਵਾਕਿਆ ਬਹੁਤ ਅੱਛੇ ਰਾਜਕਵੀ ਸਿੰਘ ਨੂੰ ਸੁਣਿਆ ਇੱਕ ਪ੍ਰੋਗਰਾਮ ਦੇ ਵਿੱਚ ਵਾਕਿਆ ਹੀ ਇੰਦਰਜੀਤ ਸਿੰਘ ਤੁਲਸੀ ਔਰ ਬੜਾ ਤਰੰਨਮ ਚ ਪੇਸ਼ ਕਰਦੇ ਸੀ ਆਪਣੀਆਂ ਚੀਜ਼ਾਂ ਨੂੰ ਜੀ। ਉਹ ਅਸੀਂ ਜੀ ਦਿੱਤਾ ਹੈ ਸੰਯੋਗਾਂ ਤੈਨੂੰ ਡੋਲੀ ਦਾ ਇਹ ਬੂਟਾ ਨੀ ਤੇਰੇ ਬਾਝ ਸੁੱਕ ਜਾਣਾ ਤੁਲਸੀ ਦਾ ਬੂਟਾ ਨੀ। ਚੰਦ ਨੂੰ ਵੀ ਸੋਨੇ ਦੀਆਂ ਛਮਕਾਂ ਏ ਮਾਰ ਰਿਹਾ ਘੁੰਡ ਵਾਲੇ ਮੁਖੜੇ ਦਾ ਨੂਰ ਪਿਆ ਮੁਟਿਆਰੇ ਜਾਣਾ ਦੂਰ। ਵਾਹ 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 ਤੁਸੀਂ ਰਾਜਕਵੀ ਦੀ ਗੱਲ ਕੀਤੀ ਔਰ ਵਾਕਈ ਉਹ ਰਾਜਕਵੀ ਸੀ। ਉਹਨਾਂ ਨੇ ਬਹੁਤ ਵੱਡੇ ਗੀਤ ਹਿੰਦੀ ਸਿਨੇਮੇ ਨੂੰ ਵੀ ਦਿੱਤੇ ਜਿਹੜੇ ਸਾਡੇ ਪੰਜਾਬੀ ਨੂੰ ਨਹੀਂ ਪਤਾ, ਜਿਵੇਂ ਜਿਸ ਪਲਣੇ ਮੈਂ ਤੋਲੇ ਮੁਹੱਬਤ ਉਸਮੇ ਚਾਂਦੀ ਨਹੀਂ ਤੋਲਣਾ ਤੋਬਾ ਮੇਰੀ ਨਾ ਡੋਲਣਾ ਮੈਂ ਨੀ ਬੋਲਣਾ। ਜਾਂ ਏਕ ਦਾਲ ਪਰ ਤੋਤਾ ਬੋਲੇ ਏਕ ਦਾਲ ਪਰ ਮੈਂ ਨਾ ਦੂਰ ਦੂਰ ਬੈਠੇ ਹੈ ਲੇਕਿਨ ਪਿਆਰ ਤੋਂ ਫਿਰ ਵੀ ਹੈ ਨਾ ਲੈ ਜਾਏਂਗੇ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਜੀ। ਜੀਵਨ ਚੱਲਣੇ ਕਾ ਨਾਮ ਚਲਤੇ ਰਹੋ ਸੁਬੋ ਸ਼ਾਮ ਪਾਣੀ ਦੇ ਪਾਣੀ ਤੇਰਾ ਰੰਗ ਕੈਸਾ ਇਹ ਸਾਰੇ ਤੁਲਸੀ ਸਾਹਿਬ ਦੇ ਗੀਤ ਸੀ। ਅੱਛਾ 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 ਵਾਹ ਵਾਹ ਵਾਹ। ਇਸੇ ਤਰ੍ਹਾਂ ਪੰਜਾਬ ਦੇ ਨਾ ਕੁਝ ਵੱਡੇ ਗੀਤ ਮੈਂ ਇੱਕ ਸ਼ਾਇਰ ਦਾ ਹੋਰ ਜ਼ਿਕਰ ਕਰਦਿਆਂ ਕਿ ਸੰਤਾਲੀ ਦੀ ਵੰਡ ਵੇਲੇ ਲੀਕ ਦੇ ਪਰਲੇ ਪਾਸੇ ਉਦੋਂ ਬੱਚੇ ਆਪਦੇ ਬਾਪ ਨਾਲ ਉੱਜੜ ਕੇ ਇਧਰ ਆਏ ਜੀ। ਲੀਕ ਟੱਪ ਕੇ ਉਹ ਦਿੱਲੀ ਪਹੁੰਚ ਗਏ। ਵੱਡੇ ਮੁੰਡੇ ਦੀ ਉਮਰ 13-14 ਵਰੇ ਹੈ ਤੇ ਦਿੱਲੀ ਦੇ ਕੋਟਲਾ ਚ ਆ ਕੇ ਉਹਨੇ ਰੇਹੜੀ ਚਲਾਉਣੀ ਸ਼ੁਰੂ ਕੀਤੀ। ਅਨਪੜ੍ਹ ਸੀ ਗਰੀਬੀ ਸੀ। ਉਸ ਤੋਂ ਬਾਅਦ ਉਹ ਸੁਨਿਆਰੇ ਦੀ ਦੁਕਾਨ ਤੇ ਉਹਨੇ ਨੌਕਰੀ ਕਰ ਲਈ। ਉੱਥੇ ਦੁਕਾਨ ਝਾੜਦਾ ਰਿਹਾ ਪੂੰਝਦਾ ਰਿਹਾ ਨਾਲ ਗਹਿਣੇ ਬਣਾਉਂਦੇ ਸਿੱਖ ਗਿਆ ਗਹਿਣੇ ਬਣਾਉਂਦਾ ਰਿਹਾ ਮਸ਼ਹੂਰੀ ਹੋ ਗਈ। ਗੀਤ ਘੜ ਲੈਂਦਾ ਜੋ ਗੀਤ ਘੜਦਾ ਉਹ ਦਿਮਾਗ ਚ ਹੀ ਰੱਖਦਾ ਲਿਖਣਾ ਨੀ ਸੀ ਆਉਂਦਾ। ਉਹਨੇ ਗੀਤ ਲਿਖਿਆ ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ ਅੱਖੀਆਂ ਚ ਤੂੰ ਵਸਦਾ। ਹਾਂ ਸੁੰਦਰ ਰਿਕਾਰਡ ਦਾ ਵਾਹ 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 ਕਿਆ ਬਾਤ ਹੈ ਜੀ। ਜਾ ਉਹਦਾ ਗੀਤ ਚੜ ਪੀਂਘ ਦੇ ਹੁਲਾਰੇ ਨਾਲ ਗਾਵਾਂ ਵੀ ਇੱਕ ਵਾਰੀ ਆ ਜਾ ਹਾਣੀਆਂ ਕਿਹਨੂੰ ਦਿਲ ਦੀਆਂ ਖੋਲ ਸੁਣਾਵਾਂ ਵੀ ਇੱਕ ਵਾਰੀ ਆ ਜਾ। ਵਾਹ ਵਾਹ ਵਾਹ। ਜਾਂ ਬਣ ਮੋਰਨੀ ਬਾਗਾਂ ਦੇ ਵਿੱਚ ਨੱਚਿਆ ਤੂੰ ਪਹਿਲਾਂ ਪਾਉਂਦਾ ਆ ਜਾ ਮਿੱਤਰਾ। ਜਾਂ ਉਹਦਾ ਗੀਤ ਸੀ ਮਾਤਾ ਸੁੰਦਰੀ ਪੁੱਛੇ ਬਾਜਾਂ ਵਾਲੇ ਉਹ ਛੋਟੇ ਲਾਲ ਪਿਆਰੇ ਤੁਹਾਡੇ ਨਾਲ ਨੇ ਦੇ ਦੇ ਲੋਰੀਆਂ ਜਿਨ੍ਹਾਂ ਨੂੰ ਮੈਂ ਸੀ ਪਾ ਲਿਆ ਉਹ ਅੱਖੀਆਂ ਦੇ ਤਾਰੇ ਤੁਹਾਡੇ ਨਾਲ। 1984 ਦੇ ਕਤਲੇਆਮ ਚ ਫਿਰਕੂ ਜਨੂਨੀਆਂ ਨੇ ਉਹਦਾ ਘਰ ਸਾੜਤਾ ਉਹ ਬੰਦਾ ਮਾਰਿਆ ਗਿਆ। ਸਾਨੂੰ ਪੰਜਾਬੀ ਨੂੰ ਪਤਾ ਹੀ ਨੀ ਵੀ ਏਡਾ ਵੱਡਾ ਸ਼ਾਇਰ ਕੌਣ ਸੀ ਤੇ ਉਹਦਾ ਨਾਂ ਕੀ ਸੀ ਕਿੱਥੇ ਸੀ। ਤੇ ਮੈਂ ਉਹਨਾਂ ਦਾ ਨਾਂ ਸੀ ਹਰਭਜਨ ਸਿੰਘ ਚੰਕ ਤੇ ਉਹਨਾਂ ਬਾਰੇ ਮੈਂ ਪੂਰਾ ਇਹਦੇ ਵਿੱਚ 18-20 ਸਫ਼ੇ ਲਿਖੇ ਇਹਨਾਂ ਦੀ ਜ਼ਿੰਦਗੀ ਨਾਮਾ ਉਹਨਾਂ ਦਾ ਲਿਖਿਆ। ਵਾਹ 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 ਸ਼ਾਬਾਸ਼। ਬਹੁਤ ਅੱਛੇ ਤੁਸੀਂ ਤੁਹਾਡੀ ਇਹ ਜਿਹੜੀ ਲਗਨ ਹੈ ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਹੀ ਇਹ ਗੱਲ ਕਹੀ ਸੀ ਵੀ ਪੰਜਾਬੀ ਬੋਲੀ ਨੇ ਇਸ ਵਜ੍ਹਾ ਕਰਕੇ ਮੈਨੂੰ ਦੇਸ਼ ਵਿਦੇਸ਼ ਵਿੱਚ ਘੁਮਾਇਆ ਆਪਣੀ ਗੋਦੀ ਚੁੱਕਿਆ। ਬਹੁਤ ਬਹੁਤ ਸ਼ਾਨਦਾਰ ਅਲਫਾਜ਼ ਨੇ ਤੁਹਾਡੇ ਔਰ ਵਾਕਿਆ ਹੀ ਬੇਸ਼ੱਕ ਬੋਲੀ ਦੀ ਇਹ ਗੱਲ ਹੈਗੀ ਔਰ ਬਹੁਤ ਵੱਡੀ ਗੱਲ ਹੈ। ਤੁਸੀਂ ਬਹੁਤ ਹੰਬਲ ਤਰੀਕੇ ਨਾਲ ਬਹੁਤ ਹੀ ਨਿਮਰਤਾਮਈ ਤਰੀਕੇ ਦੇ ਨਾਲ ਤੁਸੀਂ ਇਹਦਾ ਜ਼ਿਕਰ ਕੀਤਾ ਵੀ ਮੈਂ ਸਾਹਿਤ ਨੂੰ ਆਪਣੀ ਮਹਿਮਾ ਕਰਨ ਵਾਸਤੇ ਨਹੀਂ ਇਕੱਠਾ ਕਰਦਾ ਔਰ ਨਾ ਮੈਨੂੰ ਕੋਈ ਇਸ ਗੱਲ ਦੀ ਕੋਈ ਫਿਕਰ ਹੈ। ਇਹ ਵੀ ਆਪਣੇ ਆਪ ਵਿੱਚ ਅੱਜ ਦੇ ਯੁੱਗ ਵਿੱਚ ਇੱਕ ਨਵੇਕਲੀ ਗੱਲ ਹੈ। ਅੱਜ ਦਾ ਜਿਹੜਾ ਮਨੁੱਖ ਹੈ ਉਹ ਤਾਂ ਥੋੜਾ ਜਿਹਾ ਕਰਕੇ ਤੇ ਵੱਧ ਤੋਂ ਵੱਧ ਕਹਿੰਦਾ ਵੀ ਮੇਰੀ ਇਹਦੀ ਪਬਲਿਸਿਟੀ ਹੋਵੇ ਮੈਨੂੰ ਇਹਦੇ ਮੇਰੇ ਬਾਰੇ ਇਸ ਗੱਲ ਦਾ ਪਤਾ ਹੋਵੇ ਲੋਕ ਮੈਨੂੰ ਬੱਲੇ ਬੱਲੇ ਕਰਨ ਮੇਰੀ ਸ਼ਾਬਾਸ਼ੇ ਕਰਨ ਤੇ ਮੈਂ ਫਿਰ ਉਹਨਾਂ ਨੂੰ ਅਗਲੇ ਪਾਸੇ। ਇਹ ਤੁਸੀਂ ਇਹ ਕੈਸੀ ਬਖਸ਼ਿਸ਼ ਹੈ ਤੁਹਾਡੇ ਉੱਪਰ ਗੁਰੂ ਦੀ ਕਿ ਤੁਸੀਂ ਇਸ ਗੱਲ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਿਆ ਹੋਇਆ ਕਿ ਜਿਹੜੀਆਂ ਚੀਜ਼ਾਂ ਅਣਛਪੀਆਂ ਨੇ ਜਿਹੜੀਆਂ ਚੀਜ਼ਾਂ ਛੁਪੀਆਂ ਹੋਈਆਂ ਨੇ ਤੁਸੀਂ ਉਹਨਾਂ ਨੂੰ ਛੁਪਾਇਆ ਤੁਸੀਂ ਉਹਨਾਂ ਨੂੰ ਛੁਪਾ ਰਹੇ ਹੋ ਪਰ ਤੁਸੀਂ ਆਪਣੀ ਮਹਿਮਾ ਦੀ ਬਜਾਏ ਤੁਹਾਡਾ ਫਿਕਰ ਇਸ ਗੱਲ ਦੇ ਵਿੱਚ ਹੈ ਵੀ ਜਿਹੜੇ ਲੋਕਾਂ ਨੇ ਇਹੋ ਜਿਹੀਆਂ ਚੀਜ਼ਾਂ ਲਿਖੀਆਂ
ਉਹਨਾਂ ਦਾ ਨਾਂ ਕਿਉਂ ਨਹੀਂ ਚਮਕਿਆ? ਇਹ ਇੱਕ ਬਹੁਤ ਸੱਚੀ ਭਾਵਨਾ ਨਾਲ ਤੁਹਾਡੀ ਕੀਤੀ ਹੋਈ ਸੇਵਾ, ਔਰ ਇਹੀ ਵਜ੍ਹਾ ਸੀ ਮੇਰਾ ਜੀ ਕਰਦਾ ਸੀਗਾ ਵੀ ਇਸ ਇੰਟਰਨੈਸ਼ਨਲ ਲੈਵਲ ਦੇ ਉੱਪਰ ਜਿਹੜੇ ਸੁਣ ਰਹੇ ਲੋਕ ਨੇ, ਜਿਹੜੇ ਸੂਝਵਾਨ ਸਿਆਣੇ ਨੇ, ਉਹਨਾਂ ਤੱਕ ਤੁਹਾਡੀ ਇਹ ਗੱਲ ਜ਼ਰੂਰ ਪਹੁੰਚੇ ਜੀ। ਮਾਨ ਸਾਹਿਬ, ਇਹ ਸੇਵਾ ਨੀ, ਮੈਂ ਤੈਨੂੰ ਇੱਕ ਗੱਲ ਦੱਸਦਾ ਜੀ, ਇਨਸਾਨੀ ਜਾਮੇ ਚ ਕੋਈ ਵੀ ਇਨਸਾਨ ਸੰਪੂਰਨ ਨਹੀਂ। ਸਹੀ ਹੈ, ਹਰ ਇਨਸਾਨ ਕੋਈ ਨਾ ਕੋਈ ਨਸ਼ਾ ਕਰਦਾ, ਹਰ ਇਨਸਾਨ ਨੂੰ ਕਿਸੇ ਨਾ ਕਿਸੇ ਗੱਲ ਦਾ ਮਾਣ ਹੈ, ਕਿਸੇ ਨੂੰ ਆਪਣੇ ਕੱਦ ਦਾ ਮਾਣ ਹੈ, ਕਿਸੇ ਨੂੰ ਆਪਣੇ ਪੈਸੇ ਦਾ ਮਾਣ ਹੈ, ਕਿਸੇ ਨੂੰ ਆਪਣੇ ਵੱਡੇ ਹੋਣ ਦਾ ਮਾਣ ਹੈ, ਸਹੀ ਹੈ, ਕਿਸੇ ਨੂੰ ਆਪਣੀ ਪੜ੍ਹਾਈ ਦਾ ਮਾਣ ਹੈ, ਕਿਸੇ ਨੂੰ ਆਪਣੇ ਰੁਤਬੇ ਦਾ ਮਾਣ ਹੈ, ਕਿਸੇ ਨੂੰ ਆਪਣੀ ਸ਼ੋਹਰਤ ਦਾ ਮਾਣ ਹੈ, ਸਹੀ ਹੈ। ਇਸੇ ਤਰ੍ਹਾਂ ਇਨਸਾਨ ਨਸ਼ਾ ਵੀ ਕਰਦਾ, ਕਿਸੇ ਨੂੰ ਪੈਸੇ ਦਾ ਨਸ਼ਾ ਹੈ, ਕਿਸੇ ਨੂੰ ਸਿਆਸਤ ਦਾ ਨਸ਼ਾ ਹੈ, ਕਿਸੇ ਨੂੰ ਸ਼ਰਾਬ ਦਾ ਨਸ਼ਾ ਹੈ, ਕਿਸੇ ਨੂੰ ਰੁਤਬੇ ਦਾ ਨਸ਼ਾ। ਤੇ ਮੈਂ ਵੀ ਇੱਕ ਨਸ਼ੇੜੀ ਹਾਂ, ਪੰਜਾਬੀ ਗੀਤ ਪੰਜਾਬੀ ਸਾਹਿਤ ਮੇਰਾ ਨਸ਼ਾ ਹੈ, ਮੈਂ ਉਹਦਾ ਨਸ਼ੇੜੀ ਹਾਂ। ਇਹ ਗੱਲਬਾਤ ਸੁਣ ਰਹੇ ਨੇ ਪੱਤਰਕਾਰ ਬਲਬੀਰ ਸਿੰਘ ਹੋਣੀ, ਬੱਬੀ ਜੀ ਬਹੁਤ ਬਹੁਤ ਸੋਹਣਾ ਲਿਖਦੇ ਨੇ, ਬਹੁਤ ਚੰਗੇ ਚੰਗੇ ਅਖਬਾਰਾਂ ਵਿੱਚ ਛਪਦੇ ਨੇ, ਔਰ ਉਹਨਾਂ ਨੇ ਕਾਮੈਂਟ ਲਿਖਿਆ, ਕਹਿੰਦੇ ਪੁਰਾਣੇ ਗੀਤ ਸੰਗੀਤ ਬਾਰੇ ਵਡਮੁੱਲੀ ਜਾਣਕਾਰੀ, ਵਾਹ ਵਾਹ ਬਾਂਸਲ ਜੀ। ਸੋ ਬਾਂਸਲ ਜੀ ਵਾਹ ਵਾਹ, ਇਹ ਵਾਕਿਆ ਹੀ ਤੁਹਾਡੀ ਜਿਹੜੀ ਇਹ ਖੋਜ ਹੈ ਔਰ ਤੁਹਾਡੀ ਜਿਹੜੀ ਬਿਰਤੀ ਹੈ ਇਸ ਪਾਸੇ ਲੱਗੀ ਹੋਈ, ਔਰ ਜਿਹੜੀ ਤੁਸੀਂ ਉਹ ਘਰ ਫੂਕ ਤਮਾਸ਼ਾ ਵੇਖਣ ਵਾਲੀ ਗੱਲ ਹੈਗੀ ਹੈ, ਇਸ ਕਿਸਮ ਦੀ ਸੁਹਿਰਤਾ ਨਾਲ, ਇਸ ਕਿਸਮ ਦੀ ਡੈਡੀਕੇਸ਼ਨ ਨਾਲ, ਇਸ ਕਿਸਮ ਦੀ ਤੁਸੀਂ ਚਾਹੁੰਦੇ ਹੈਗੇ ਹੋ ਵੀ ਲਗਨ ਨਾਲ ਤੁਹਾਡਾ ਇਹ ਸਫ਼ਰ ਜਿਹੜਾ ਹੈਗਾ ਉਹ ਅਗਾਂਹ ਵੱਧ ਰਿਹਾ, ਬੜੀ ਖੁਸ਼ੀ ਦੀ ਗੱਲ ਹੈ। ਇੱਕ ਮੈਂ ਹੋਰ ਤੁਹਾਡੇ ਰਾਹੀਂ ਸਰੋਤਿਆਂ ਤੱਕ ਚਾਹਵਾਂਗਾ ਵੀ ਇਹ ਇਨਫੋਰਮੇਸ਼ਨ ਦਿਓ, ਇਹ ਜਿਹੜੀ ਤੁਹਾਡੀ ਪੁਸਤਕ ਇਹ ਹੈਗੀ ਹੈ ਮਿੱਟੀ ਨੂੰ ਫਰੋਲ ਜੋਗੀ ਆ, ਇਹਨੂੰ ਛੁਪਾਉਣ ਦੇ ਵਿੱਚ ਜਿਹਦਾ ਮੈਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਸ਼ੁਰੂ ਦੇ ਵਿੱਚ, ਜਿਹੜੇ ਬੁੱਟਰ ਸਾਹਿਬ ਨੇ ਉਹਨਾਂ ਦਾ ਇਹਦੇ ਵਿੱਚ ਯੋਗਦਾਨ ਹੈ, ਮੈਂ ਚਾਹੂੰਗਾ ਵੀ ਉਹ ਥੋੜੀ ਜਿਹੀ ਗੱਲ ਉਹਦੇ ਬਾਰੇ ਜ਼ਿਕਰ ਸੁਣਾ ਦਿਓ, ਔਰ ਜਿਹੜੀ ਤੁਹਾਡੀ ਅਗਲੀ ਆ ਰਹੀ ਮੈਨੂੰ ਲੱਗਦੀ ਹੈ ਵੀ ਉਹਦੇ ਵਿੱਚ ਵੀ ਕੋਈ ਨਾ ਕੋਈ ਇਹੋ ਜਿਹਾ ਕਿਰਪਾਲੂ ਸੱਜਣ ਮਿਲ ਜਾਏ ਜਿਹੜਾ ਇਹੋ ਜਿਹੀ ਚੀਜ਼ ਜਿਹੜੀ ਇਹ ਛਪੇਗੀ ਤੇ ਕਿੱਥੋਂ ਤੱਕ ਜਾਏਗੀ ਇਹਦਾ ਜ਼ਿਕਰ ਸੁਣਾਇਓ ਜ਼ਰਾ, ਮਿਹਰਬਾਨੀ। ਦੇਖੋ ਮਾਨ ਸਾਹਿਬ, ਗੱਲ ਇਹ ਹੋਈ, ਮੈਂ ਮਿਹਨਤ ਵੀ ਕਰ ਲਈ, ਮੈਂ ਆਪਣੀ, ਮੈਂ ਕਿਉਂਕਿ ਮਜ਼ਦੂਰ ਆਦਮੀ ਹਾਂ, ਮੈਂ ਕਿਰਤੀ ਆਦਮੀ ਹਾਂ, ਮੈਂ ਲੱਗਿਆ ਰਿਹਾ ਇਸ ਪਾਸੇ 18-20 ਵਾਰੀ ਘੁੰਮਦਾ ਰਿਹਾ, ਕਿਤਾਬ ਦਾ ਖਰੜਾ ਤਾਂ ਤਿਆਰ ਹੋ ਗਿਆ ਪਰ ਛਾਪਣ ਲਈ ਕੋਈ ਤਿਆਰ ਨਹੀਂ ਸੀ। ਜਿਹੜੇ ਵੀ ਸੱਜਣ ਕੋਲੇ, ਪਬਲਿਸ਼ਰ ਕੋਲੇ ਜਾਂਦਾ, ਪੈਸੇ ਮੰਗਦਾ, ਇੰਨੇ ਪੈਸੇ ਲੱਗਣਗੇ, ਇੰਨੀਆਂ ਕਾਪੀਆਂ ਤੈਨੂੰ ਦੇ ਦਿੱਤੀਆਂ ਜਾਣਗੀਆਂ, ਇੰਨੀਆਂ ਅਸੀਂ ਰੱਖ ਲੈਣਗੇ, ਤਾਂ ਮੇਰੇ ਲਈ ਬਹੁਤ ਵੱਡਾ ਇੱਕ ਚੈਲੰਜ ਸੀ, ਕਿਉਂਕਿ ਜਿਹੜੇ ਦੇ ਵਿੱਚ ਗੀਤਕਾਰ ਹੈ ਉਹਨਾਂ ਦੀਆਂ ਤਸਵੀਰਾਂ ਦੇ ਸਕੈਚ ਬਣਾਉਣੇ ਵੀ ਮੇਰੇ ਲਈ ਜ਼ਰੂਰੀ ਸੀ, ਉਹਨਾਂ ਨੂੰ ਦਿਖਾਇਆ ਜਾਵੇ, ਕਿਉਂਕਿ ਕੋਈ ਕਦੋਂ ਦਾ ਜੰਮਿਆ, ਕੋਈ ਕਦੋਂ ਦਾ ਜੰਮਿਆ, ਉਹਨਾਂ ਦੀਆਂ ਤਸਵੀਰਾਂ ਛਾਪਣ ਯੋਗ ਮੈਨੂੰ ਮਿਲੀਆਂ ਨੀ, ਉਹ ਵੀ ਇੱਕ ਵੱਡਾ ਕੰਮ ਸੀ ਜੀ। ਤਾਂ ਇਸ ਕਿਤਾਬ ਦੇ ਹੁਣ ਤੱਕ 2 ਐਡੀਸ਼ਨ ਛਪ ਚੁੱਕੇ ਹੈ, ਇੱਕ ਐਡੀਸ਼ਨ ਹਰਬੰਸ ਬੁੱਟਰ ਕਹਿਲਗਿਰੀ ਵਾਲੇ ਨੇ ਛਪਵਾਇਆ, ਦੂਜਾ ਐਡੀਸ਼ਨ ਸਾਡੇ ਮਨਜੀਤ ਚਾਹਲ ਜੀ ਹੈ ਸਿਆਟਲ ਤੋਂ, ਉਹਨਾਂ ਨੇ ਛਪਵਾਇਆ। ਵਾਹ ਵਾਹ ਵਾਹ, ਉਹ 2 ਸੱਜਣਾਂ ਦੀ ਵਜ੍ਹਾ ਕਰਕੇ ਇਹ ਕਿਤਾਬ ਲੋਕਾਂ ਤੱਕ ਪਹੁੰਚੀ, ਹੁਣ 2 ਐਡੀਸ਼ਨ ਖਤਮ ਹੈ, 3 ਛਪਣਾ, ਉਹ ਦੇਖਾਂਗੇ ਕੋਈ ਨਾ ਕੋਈ ਹੋਰ ਸੱਜਣ ਨਿਤਰੂਗਾ। ਹਾਂ ਜਰੂਰ ਜਰੂਰ, ਨਹੀਂ ਮੇਰਾ ਮਤਲਬ ਇਹ ਜ਼ਿਕਰ ਲਿਆਉਣ ਦਾ ਮਤਲਬ ਇਹ ਸੀ ਵੀ ਕਿਉਂਕਿ ਦੇਖੋ ਤੁਸੀਂ ਕਿਰਤੀ ਦੇ ਤੌਰ ਦੇ ਉੱਪਰ ਤੁਹਾਡੀ ਖੋਜ, ਤੁਹਾਡੀ ਹਿੰਮਤ, ਤੁਹਾਡੀ ਤੁਹਾਡਾ ਸਿਦਕ, ਇਹ ਤੇ ਇਹਦੇ ਉੱਪਰ ਤਾਂ ਕੁਰਬਾਨ ਕਰਨ ਨੂੰ ਜੀ ਕਰਦਾ ਹੈ ਔਰ ਸਲਾਮ ਕਰਨ ਨੂੰ ਜੀ ਕਰਦਾ, ਲੇਕਿਨ ਇਹਦੇ ਪ੍ਰਤੀ ਜਿਹੜੀ ਉਹ ਛੁਪਾਈ ਵਾਲਾ ਕੰਮ ਹੈ ਉਹਦੇ ਤੇ ਪੈਸਾ ਲੱਗਦਾ ਹੈ, ਔਰ ਪੈਸਾ ਜਿਹੜਾ ਹੈਗਾ ਜੇ ਹੁਣ ਆਪਣੀ ਕਿਰਤ ਕਮਾਈ ਜਿਹੜੀ ਹੈਗੀ ਹੈ ਉਹ ਹੋਰ ਆਪਣੀਆਂ ਜ਼ਰੂਰਤਾਂ ਵਾਸਤੇ ਹੁੰਦੀ ਹੈ, ਲੇਕਿਨ ਇਹੋ ਜਿਹੀਆਂ ਸਾਹਿਤਕ ਕਿਰਤਾਂ ਨੇ ਜਿਹੜੀਆਂ ਇਹਨਾਂ ਨੂੰ ਛੁਪਾਉਣ ਵਾਸਤੇ ਜਿਹੜਾ ਇਸ ਕਿਸਮ ਦਾ ਯੋਗਦਾਨ ਹੈ, ਮੈਂ ਚਾਹੂੰਗਾ ਕਿਉਂਕਿ ਬਹੁਤ ਵੱਡਾ ਸਰੋਤਾ ਗਰੁੱਪ ਹੈ ਇਹਦੇ ਵਿੱਚ ਜਿਹੜੀ ਜਿਨ੍ਹਾਂ ਦੇ ਕੋਲ ਇਹ 7 ਸਮੁੰਦਰਾਂ ਤੋਂ ਪਾਰ ਇਸ ਵੇਲੇ ਆਵਾਜ਼ ਪਹੁੰਚ ਰਹੀ ਹੈ, ਅਤੇ ਮੇਰੀ ਵੀ ਉਹਨਾਂ ਨੂੰ ਅਪੀਲ ਹੈ ਕਿ ਦੇਖੋ ਆਹ ਤੁਹਾਡੇ ਸਾਹਮਣੇ ਉਹ ਨਜ਼ਾਰਾ ਪੇਸ਼ ਕਰ ਰਹੇ ਨੇ ਕਿ ਉਹ ਲੋਕ
ਜਿਨ੍ਹਾਂ ਜਿਨ੍ਹਾਂ ਦੇ ਗੀਤ ਸ਼ਾਇਦ ਤੁਹਾਨੂੰ ਪਸੰਦ ਨੇ, ਗਾਇਕਾਂ ਦਾ ਬਾਬਤ ਤੁਸੀਂ ਜਾਣਦੇ ਹੋ, ਲੇਕਿਨ ਉਹ ਗੀਤਕਾਰਾਂ ਦੀ ਗੱਲ ਜਿਹੜੀ ਹੈਗੀ ਹੈ ਉਹਨੂੰ ਕਿਸੇ ਨੇ ਉਜਾਗਰ ਨਹੀਂ ਕੀਤਾ। ਔਰ ਇਹਨਾਂ ਨੇ ਉਹ ਮਿਹਨਤ ਕਰਕੇ ਕਿੱਥੇ ਕਿੱਥੇ ਜਾ ਕੇ ਉਹ ਚੀਜ਼ਾਂ ਲੱਭੀਆਂ ਨੇ ਔਰ ਉਹਨਾਂ ਨੂੰ ਪੁਸਤਕ ਦੇ ਰੂਪ ਵਿੱਚ ਛਪਾਇਆ ਔਰ ਪਾਠਕਾਂ ਦੀ ਝੋਲੀ ਦੇ ਵਿੱਚ ਪਾਇਆ। ਬਹੁਤ ਵੱਡਾ ਯਤਨ ਹੈ ਔਰ ਬਹੁਤ ਉਹਨਾਂ ਲੋਕਾਂ ਦਾ ਵੀ ਹੈ ਜਿਨ੍ਹਾਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਹਨਾਂ ਕਿਤਾਬਾਂ ਨੂੰ ਛਪਾਉਣ ਦੇ ਵਿੱਚ ਆਪਣੀ ਹਿੰਮਤ ਕੀਤੀ ਹੈ। ਬਹੁਤ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ। ਔਰ ਮੈਂ ਚਾਹੁੰਦਾ ਵੀ ਇਹ ਇੱਕ ਰਵਾਇਤ ਬਣ ਜਾਵੇ ਇਸ ਕਿਸਮ ਦੀ ਗੱਲ। ਔਰ ਤੁਹਾਡੇ ਵੱਲੋਂ ਜਿਹੜੀ ਅਪੀਲ ਹੈ ਬੜੀ ਬੜੀ ਇਮਾਨਦਾਰੀ ਵਾਲੀ ਅਪੀਲ ਹੈ ਕਿ ਤੁਸੀਂ ਇਹ ਕਿਸੇ ਹੋਰ ਵਜ੍ਹਾ ਕਰਕੇ ਨਹੀਂ, ਸਿਰਫ ਸਾਹਿਤ ਦੀ ਇੱਕ ਸੇਵਾ, ਪਰ ਉਹ ਸੇਵਾ ਜਿਹੜੀ ਹੈਗੀ ਹੈ ਉਹ ਤਾਂ ਹੀ ਸਿਰੇ ਚੜ੍ਹਨੀ ਹੈ ਜੇ ਹੋਰ ਲੋਕਾਂ ਦਾ ਵੀ ਇਹਦੇ ਵਿੱਚ ਯੋਗਦਾਨ ਜਿਹੜਾ ਪੈ ਜਾਵੇ। ਹਾਂਜੀ, ਹੋਰ ਕੁਛ ਗੱਲਾਂ ਨਾਲੇ ਇਹ ਲੱਭਦਿਆਂ ਲਭਾਉਂਦਿਆਂ ਤੁਹਾਨੂੰ ਕੀ ਕੁਛ ਲੱਭਿਆ? ਇੱਕੋ ਗੱਲ ਜਿਹੜੀ ਆਪਾਂ ਗੱਲ ਕੀਤੀ ਸੀਗੀ ਜਿਹਦੇ ਵਿੱਚ ਇੱਕ ਜਹਾਜ਼ ਅੜਾਉਣ ਵਾਲਾ ਜਿਹੜਾ ਜਿਹੜਾ ਵੀ ਸੁਣਨ ਵਾਲਾ ਹੈ, ਉਹ ਕਿਹੋ ਜਿਹਾ ਉਹਦਾ ਗੀਤ ਸੀ ਤੇ ਕਿਸ ਕਿਸਮ ਦਾ ਉਹ ਕਾਰਜ ਕਰਦਾ ਹੈਗਾ ਜੀ? ਉਹ ਤੁਸੀਂ ਜਿਸ ਗੱਲ ਦੀ ਜ਼ਿਕਰ ਕੀਤਾ, ਦੂਸਰੀ ਸੰਸਾਰ ਜੰਗ ਜਿਸ ਵੇਲੇ ਲੱਗੀ, ਸੈਕੰਡ ਵਰਲਡ ਵਾਰ ਜੀ, ਤਾਂ ਸਾਡਾ ਇੱਕ ਪੰਜਾਬੀ ਸਰਦਾਰ ਭਰਾ ਜਿਹੜਾ ਕੈਪਟਨ ਸੀ ਫੌਜ ਦੇ ਵਿੱਚ, ਉਹ ਸੋਮਾਲੀਲੈਂਡ ਦੇ ਵਿੱਚੋਂ ਲੰਘ ਰਿਹਾ ਸਮੁੰਦਰ ਦੇ ਵਿੱਚੋਂ 52 ਜਹਾਜ਼ਾਂ ਦਾ ਕਾਫਲਾ ਲੈ ਕੇ ਤੇ ਸੋਮਾਲੀਲੈਂਡ ਦੀਆਂ ਪਹਾੜੀਆਂ ਤੋਂ ਅੱਗ ਦੇ ਗੋਲੇ ਵਰ ਰਹੇ ਜਿੱਥੇ ਜਾਨ ਬਚਾਉਣਾ ਇਹ ਸੰਭਵ ਹੈ। ਤੇ ਉਹ ਬੰਦਾ ਜਹਾਜ਼ ਦੇ ਉੱਤੇ ਬੈਠਾ, ਨਾਲੇ ਤਾਂ ਉਹ ਕਪਤਾਨੀ ਕਰ ਰਿਹਾ, ਇਹਦਾ ਹੌਸਲਾ ਵੇਖੋ ਕਿ ਉਹ ਲਿਖ ਰਿਹਾ ਕਾਲੀ ਤੇਰੀ ਗੁੱਤ ਤੇ ਪਰਾਂਦਾ ਤੇਰਾ ਲਾਲ, ਕਾਲੀ ਬਦਲੀ ਘਟਾ ਬਣ ਆਈ, ਬੱਲੇ ਨੀਲੇ ਅੰਬਰਾਂ ਦੇ ਥੱਲੇ ਥੱਲੇ ਛਾਈ, ਬੱਲੇ ਸਾਉਣ ਦਾ ਮਹੀਨਾ ਆ ਗਿਆ ਹੈ, ਜਾਂ ਮੇਰੇ ਖੇਤੀ ਖਿੜੀ ਬਹਾਰ ਕੁੜੇ, ਖੇਤਾਂ ਵੱਲ ਗੇੜਾ ਮਾਰ ਕੁੜੇ। ਤੇ ਮੇਰਾ ਖਿਆਲ ਹੈ ਪੰਜਾਬੀਆਂ ਨੇ ਆਪਣੇ ਮਨੋ ਵਿਸਾਰਤਾ ਉਸ ਗੀਤਕਾਰ ਨੂੰ, ਉਹਦਾ ਨਾਂ ਹੈ ਕੈਪਟਨ ਹਰਚਰਨ ਸਿੰਘ ਪਰਵਾਨਾ। ਬਹੁਤ ਵੱਡਾ ਨਾਂ ਹੈ ਜੀ, ਬੜੇ ਵੱਡੇ ਵੱਡੇ ਗੀਤ ਉਹਨਾਂ ਨੇ ਲਿਖੇ ਹੈ ਜਿਹੜੇ ਅੱਜ ਤੱਕ ਚਾਰ ਪੀੜੀਆਂ ਦੇ ਵਿੱਚ ਲਗਾਤਾਰ ਪ੍ਰਚਲਿਤ ਨੇ। ਜਦੋਂ ਆਉਂਦਾ ਵੀ ਕਾਲੀ ਤੇਰੀ ਗੁੱਤ ਤੇ ਪਰਾਂਦਾ ਤੇਰਾ ਲਾਲ ਨੀ, ਰੂਪ ਦੀ ਰਾਣੀ ਪਰਾਂਦੇ ਨੂੰ ਸੰਭਾਲ ਲਈ, ਭਾਵੇਂ ਉਹ ਆਸਾ ਸਿੰਘ ਮਸਤਾਨਾ ਨੇ ਗਾਇਆ ਹੋਵੇ, ਭਾਵੇਂ ਬਾਲੀਵੁੱਡ ਦੀ ਕਿਸੇ ਵੀ ਫਿਲਮ ਚ ਹੋਵੇ, ਅਸੀਂ ਉਸ ਗਾਇਕ ਦੇ ਨਾਂ ਤੇ ਜੋੜ ਦਿੰਦੇ ਹਾਂ। ਕੈਪਟਨ ਹਰਚਰਨ ਸਿੰਘ ਪਰਵਾਨੇ ਦੇ ਜ਼ਿੰਦਗੀ ਨਾਮੇ ਬਾਰੇ ਅਜੇ ਤੱਕ ਦੇ ਕਿਸੇ ਨੇ ਗੱਲ ਨਹੀਂ ਕੀਤੀ, ਤੇ ਇਸ ਕਿਤਾਬ ਦੇ ਵਿੱਚ ਉਹਨਾਂ ਦਾ ਪੂਰਾ ਜ਼ਿਕਰ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਨਹੀਂ ਇਹ ਦੇਖੋ, ਇਹ ਸਾਰੀਆਂ ਚੀਜ਼ਾਂ ਦਰਸ਼ਨ ਨੰਗਲ ਹੋਣਾ ਨੇ ਇੱਕ ਕਮੈਂਟ ਭੇਜਿਆ, ਮੈਂ ਜ਼ਰੂਰ ਸ਼ੇਅਰ ਕਰੂੰਗਾ ਤੁਹਾਡੇ ਲਈ ਵੀ ਤੇ ਹੋਰ ਦੂਸਰੇ ਸੱਜਣਾਂ ਲਈ। ਕਹਿੰਦੇ ਮਾਨ ਸਾਹਿਬ, ਤੁਹਾਡੀ ਪਾਰਖੂ ਨਜ਼ਰ ਦੇ ਬੁਲਾਰੇ ਜਾਣ ਨੂੰ ਜੀ ਕਰਦਾ ਹੈ, ਜਿਸ ਨਾਲ ਤੁਸੀਂ ਸਾਰੇ ਸ਼ਹਿਰ ਦੇ ਹੀਰੇ ਅਸ਼ੋਕ ਬਾਂਸਲ ਨੂੰ ਪਛਾਣ ਕੇ ਲੱਖਾਂ ਸਰੋਤਿਆਂ ਦੇ ਰੂਬਰੂ ਕਰਕੇ ਉਹਨਾਂ ਦੀ ਰੂਹ ਦੀ ਤ੍ਰਿਪਤੀ ਕਰਦੇ ਰਹੇ ਹੋ। ਬਾਂਸਲ ਸਾਹਿਬ, ਭਵਿੱਖੀ ਬੇਸ਼ਕੀਮਤੀ ਖਜ਼ਾਨਾ ਸਾਂਭ ਕੇ ਪੀੜ੍ਹੀਆਂ ਲਈ ਬਹੁਤ ਵੱਡਾ ਕਾਰਜ ਕਰ ਰਹੇ ਹਨ। ਬਾਂਸਲ ਸਾਹਿਬ ਨੂੰ ਰੇਡੀਓ ਚੰਨ ਪਰਦੇਸੀ ਤੇ ਆਉਣ ਲਈ ਖੁਸ਼ਾਮਦੀਦ। ਕਿਆ ਬਾਤ ਹੈ, ਮੈਨੂੰ ਲੱਗਦੀ ਹੈ ਮੈਂ ਮਸ਼ਕੂਰ ਹਾਂ ਉਸ ਗੱਲ ਵਾਸਤੇ, ਔਰ ਇਸੇ ਤਰ੍ਹਾਂ ਹੀ ਮਹਿਸੂਸ ਕਰ ਰਹੇ ਨੇ ਬਾਂਸਲ ਸਾਹਿਬ ਵੀ। ਬਹੁਤ ਬਹੁਤ ਸ਼ਾਨਦਾਰ ਤੁਹਾਡਾ ਇਹ ਕਹਿਣਾ, ਔਰ ਤੁਸੀਂ ਉਸ ਉਹਨਾਂ ਸ਼ਬਦਾਂ ਦੇ ਵਿੱਚ ਉਹਨੂੰ ਐਡਰੈਸ ਕੀਤਾ ਹੈਗਾ, ਬਹੁਤ ਬਹੁਤ ਵਧੀਆ। ਤੁਸੀਂ ਸਾਡੇ ਬੁਲਾਰੇ ਜਾਂਦੇ ਹੋ, ਅਸੀਂ ਤੁਹਾਡੇ ਬੁਲਾਰੇ ਜਾਂਦੇ ਹਾਂ ਤੁਹਾਡੀ ਲੇਖਣ ਦੇ, ਕਿ ਤੁਸੀਂ ਇੱਕ ਇਹੋ ਜਿਹੇ ਖੋਜੀ ਸਾਹਿਤਕਾਰ ਦੀ ਪ੍ਰਸ਼ੰਸਾ ਕਰ ਰਹੇ ਹੋ ਜਿਹਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਔਰ ਤੁਸੀਂ ਬਹੁਤ ਸ਼ਾਨਦਾਰ ਸ਼ਬਦਾਂ ਦੇ ਵਿੱਚ ਉਸ ਗੱਲ ਨੂੰ ਪਰੋਇਆ। ਬਹੁਤ ਸ਼ਾਨਦਾਰ, ਬਹੁਤ ਵਧੀਆ, ਥੈਂਕ ਯੂ ਦਰਸ਼ਨ ਨੰਗਲ ਜੀ, ਸ਼ੁਕਰੀਆ ਜੀ। ਨੰਗਲ ਸਾਹਿਬ ਦਾ ਮੇਰੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਜੀ। ਜੀ ਜੀ, ਬਹੁਤ ਅੱਛੇ। ਮੇਰਾ ਖਿਆਲ ਹੈ ਉਹ ਇਹੀ ਇਹ ਜਿਹੜੇ ਸੂਝਵਾਨ ਸਰੋਤੇ ਨੇ ਉਹਨਾਂ ਦੀ ਬਿਰਤੀ ਦੇ ਵਿੱਚ ਜਦੋਂ ਸਾਰੀਆਂ ਗੱਲਾਂ ਆਉਂਦੀਆਂ ਨੇ ਉਦੋਂ ਹੀ ਇਸ
ਕਾਰੀ ਦਾ ਮੁੱਲ ਪੈਂਦਾ ਇਸ ਇਸ ਗੱਲਬਾਤ ਦਾ, ਇਸ ਵਾਰਤਾਲਾਪ ਦਾ। ਔਰ ਬੜੀ ਇੰਟਰਸਟਿੰਗ ਹੈ ਸਾਰੀ, ਤੁਸੀਂ ਕਿਵੇਂ ਉਹਨਾਂ ਚੀਜ਼ਾਂ ਨੂੰ ਲੱਭਦੇ ਹੋ, ਤੁਸੀਂ ਕਿਵੇਂ ਅੰਤਰੇ, ਉਹ ਅੰਤਰੇ ਜਿਹੜੇ ਮਤਲਬ ਕਿ ਰਿਕਾਰਡ ਦਾ ਹਿੱਸਾ ਨਹੀਂ ਸਨ ਬਣੇ, ਉਹਨਾਂ ਨੂੰ ਵੀ ਆਪਣੇ ਮਤਲਬ ਹਿਸਾਬ ਨਾਲ ਸਾਂਭਿਆ ਹੋਇਆ, ਕਿਤਾਬ ਦਾ ਉਹਦਾ ਹਿੱਸਾ ਬਣ ਗਿਆ, ਤੇ ਉਹ ਜਿੰਨੇ ਵੀ ਲੋਕ ਪੜਨਗੇ ਸੁਣਗੇ। ਮੈਨੂੰ ਇਹ ਵੀ ਮੈਨੂੰ ਜਾਂਦਿਆਂ ਜਾਂਦਿਆਂ ਮੈਨੂੰ ਲੱਗਦੀ ਹੈ ਤੁਹਾਡੇ ਕੋਲੋਂ ਇਹ ਵੀ ਜਾਂਦੇ ਪੁੱਛ ਲਈਏ ਵੀ ਇਹ ਜਿਹੜੀਆਂ ਪੁਸਤਕਾਂ ਹੈਗੀਆਂ ਨੇ ਮਿਲਦੀਆਂ ਕਿੱਥੋਂ ਨੇ, ਕਿਉਂਕਿ ਹੁਣ ਸੁਣਨ ਵਾਲੇ ਸਰੋਤਿਆਂ ਦੇ ਮਨ ਚ ਵੀ ਗੱਲ ਆ ਗਈ ਹੋਣੀ ਹੈ ਵੀ ਇਹੋ ਜਿਹੀ ਕਿਤਾਬ ਕਿਉਂ ਨਾ ਪੜ੍ਹੀ ਜਾਵੇ, ਤੇ ਲੇਕਿਨ ਉਹ ਪੜ੍ਹਨ ਬਾਰੇ ਜਾਂ ਉਹਦੇ ਜਿਹੜੇ ਪਬਲਿਸ਼ਰ ਕੌਣ ਨੇ, ਕਿਹਦੇ ਨਾਲ ਉਹ ਕੰਟੈਕਟ ਬਣਾਉਣ, ਜੇ ਇਹ ਇਹ ਵੀ ਥੋੜੀ ਜਿਹੀ ਕਿਰਪਾ ਕਰ ਸਕੋ ਤਾਂ ਬਹੁਤ ਚੰਗਾ ਲੱਗੂਗਾ ਜੀ। ਇਹ ਵੀ ਚੇਤਨਾ ਪ੍ਰਕਾਸ਼ਨ ਤੋਂ ਲੁਧਿਆਣੇ ਤੋਂ ਮਿਲ ਸਕਦੀ ਹੈ, ਪੰਜਾਬ ਦੀਆਂ ਦੁਕਾਨਾਂ ਤੇ ਉਪਲਬਧ ਹੈਗੀ ਹੈ, ਜੇ ਕਿਸੇ ਸੱਜਣ ਨੂੰ ਚਾਹੀਦੀ ਹੋਵੇ ਮੈਨੂੰ ਕੰਟੈਕਟ ਕਰ ਲੈ, ਮੈਂ ਉਹਦੇ ਕੋਲ ਕੋਰੀਅਰ ਕਰ ਦਿਆਂਗਾ, ਇਹੀ ਹੋ ਸਕਦਾ। ਠੀਕ ਹੈ, ਠੀਕ ਹੈ, ਯਾ ਕਿਉਂਕਿ ਮੈਂ ਐਡਾ ਵੱਡਾ ਲਿਖਾਰੀ ਨਹੀਂ ਕਿ ਮੇਰੀ ਇੱਕ ਵਾਰੀ ਜੇ ਕੰਟੈਕਟ ਇਨਫੋਰਮੇਸ਼ਨ ਦੱਸ ਸਕਦੇ ਹੋ ਤਾਂ ਵੀ ਠੀਕ ਹੈ, ਜੇ ਨਹੀਂ ਦੱਸ ਸਕਦੇ ਤਾਂ ਜਿਹੜੇ ਵੀ ਸੱਜਣ ਇਸ ਵੇਲੇ ਸੁਣ ਰਹੇ ਨੇ ਉਹਨਾਂ ਦੀ ਕੋਈ ਭਾਵਨਾ ਹੈ ਇਸ ਕਿਸਮ ਦੀ, ਤੇ ਉਹ ਮੈਨੂੰ ਮੇਰਾ ਨੰਬਰ ਤਾਂ ਉਹ ਜਾਣਦੇ ਹੀ ਨੇ, ਮੇਰੇ ਨਾਲ ਕੰਟੈਕਟ ਬਣਾ ਸਕਦੇ ਨੇ, ਤੇ ਮੈਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਬਾਂਸਲ ਸਾਹਿਬ ਤੱਕ ਪਹੁੰਚਾ ਦਿਆਂਗਾ, ਤਾਂ ਕਿ ਉਹਦੇ ਬਾਰੇ ਜੋ ਵੀ ਉਹਨਾਂ ਦਾ ਖਿਆਲ ਹੋਊਗਾ ਉਹ ਕਰ ਸਕਦੇ ਹੋਣਗੇ ਜੀ। ਸਾਡੇ ਕੋਲ ਕੁੱਲ ਮਿਲਾ ਕੇ ਸਿਰਫ ਮੈਨੂੰ ਲੱਗਦੀ ਹੈ ਕੋਈ 17-18 ਮਿੰਟ ਰਹਿੰਦੇ ਨੇ, ਤੇ ਮੈਂ ਚਾਹੁੰਦਾ ਵੀ ਤੁਹਾਡੀ ਸਾਰੀ ਗੱਲ ਜਿਹੜੀ ਤੁਸੀਂ ਅੱਜ ਦੇ ਇਸ ਮੰਚ ਦੇ ਉੱਪਰ ਕਹਿਣਾ ਚਾਹੁੰਦੇ ਸੋ ਉਹ ਤੁਹਾਨੂੰ ਪੂਰਾ ਮੌਕਾ ਮਿਲੇ ਉਸ ਗੱਲ ਦਾ, ਕਿਉਂਕਿ ਕਈ ਗੱਲਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਮੈਨੂੰ ਤਾਂ ਸ਼ਾਇਦ ਨਾ ਪਤਾ ਹੋਵੇ ਜੇ ਤੱਕ, ਲੇਕਿਨ ਜੇ ਤੁਸੀਂ ਸ਼ੇਅਰ ਕਰੋਗੇ ਮੈਨੂੰ ਵੀ ਤੇ ਸਰੋਤਿਆਂ ਨੂੰ ਵੀ ਉਸ ਗੱਲ ਬਾਰੇ ਜਾਣਕਾਰੀ ਲੈ ਕੇ ਸਾਨੂੰ ਚੰਗਾ ਲੱਗੇਗਾ ਜੀ। ਬਾਂਸਲ ਸਾਹਿਬ ਤੁਸੀਂ ਉਹਨਾਂ ਰਿਕਾਰਡਡ ਗੀਤਾਂ ਦੇ ਵਿੱਚੋਂ ਉਹਨਾਂ ਅੰਤਰਾਂ ਦੀ ਗੱਲ ਕੀਤੀ ਹੈ ਜਿਹੜੇ ਰਿਕਾਰਡ ਨਹੀਂ ਹੋਏ, ਤੇ ਮੈਂ ਉਹਨਾਂ ਤੇ ਕੰਮ ਕੀਤਾ ਹੈ ਨਾ, ਤੇ ਆਸਾ ਸਿੰਘ ਮਸਤਾਨਾ ਦੀ ਆਵਾਜ਼ ਦੇ ਵਿੱਚ ਇੱਕ ਗਜ਼ਲ ਰਿਕਾਰਡ ਹੋਈ ਸੀ, ਬੱਚੇ ਬੱਚੇ ਨੇ ਉਸ ਵੇਲੇ ਸੁਣੀ ਹੈ, ਜੇ ਜਵਾਨੀ ਦਾ ਮਜ਼ਾ ਜਾਂਦਾ ਰਿਹਾ, ਜ਼ਿੰਦਗਾਨੀ ਦਾ ਮਜ਼ਾ ਜਾਂਦਾ ਰਿਹਾ, ਠੀਕ ਛਾਪ ਤੂੰ ਦਿੱਤੀ ਉਹ ਵੀ ਨਿਕਲੀ ਗੈਰ ਦੀ, ਹਾਏ ਨਿਸ਼ਾਨੀ ਦਾ ਮਜ਼ਾ ਜਾਂਦਾ ਰਿਹਾ, ਤੂੰ ਨਹੀਂ ਬਰਸਾਤ ਨੂੰ ਮੈਂ ਕੀ ਕਰਾਂ, ਰੁੱਤ ਸੁਹਾਨੀ ਦਾ ਮਜ਼ਾ ਜਾਂਦਾ ਰਿਹਾ, ਜੀ ਰਹੇ ਹਾਂ ਪੀ ਕੇ ਹੰਝੂ ਖਾ ਕੇ ਗਮ, ਅੰਨ ਪਾਣੀ ਦਾ ਮਜ਼ਾ ਜਾਂਦਾ ਰਿਹਾ। ਹੁਣ ਇਹ ਤਾਂ ਰਿਕਾਰਡ ਹੋ ਗਏ, ਪਰ ਜਿਹੜੇ ਰਿਕਾਰਡ ਨਹੀਂ ਹੋਏ ਇਹਦੇ ਅੰਤਰੇ ਉਹ ਸੀ ਕਿ ਹੁਣ ਕਿਸੇ ਗੱਲ ਦਾ ਤੂੰ ਗੁੱਸਾ ਨਾ ਕਰੇ, ਹੁਣ ਕਿਸੇ ਗੱਲ ਦਾ ਤੂੰ ਗੁੱਸਾ ਨਾ ਕਰੇ, ਛੇੜਖਾਨੀ ਦਾ ਮਜ਼ਾ ਜਾਂਦਾ ਰਿਹਾ, ਤੁਰ ਗਿਆ ਦਿਲਬਰ ਉਦਾਸੀ ਲੈ ਕੇ ਮੌਜ ਮਾਣੀ ਦਾ ਮਜ਼ਾ ਜਾਂਦਾ ਰਿਹਾ, ਫਸ ਕੇ ਪੂਜਾ ਪਾਠ ਅੰਦਰ ਪੰਡਤਾ ਇਸ ਜਵਾਨੀ ਦਾ ਮਜ਼ਾ ਜਾਂਦਾ ਰਿਹਾ, ਆ ਗਈ ਸਰਦੀ ਤੇ ਸਾਕੀ ਸ਼ਰਾਬ, ਹਾਏ ਠੰਡੇ ਪਾਣੀ ਦਾ ਮਜ਼ਾ ਜਾਂਦਾ ਰਿਹਾ, ਇਹ ਚਾਨਣ ਗੋਬਿੰਦਪੁਰੀ ਜੀ ਸੀ ਜੀ। ਤੇ ਚਾਨਣ ਗੋਬਿੰਦਪੁਰੀ ਬਾਰੇ ਮੈਂ ਦੱਸ ਦਿਆਂ ਕਿ ਇੱਕ ਗੀਤ ਪੰਜਾਬ ਦੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਹਰ ਵੱਡੇ ਫਨਕਾਰ ਨੇ ਗਾਇਆ, ਤੇ ਜਿਸ ਦਿਨ ਲਾਹੌਰ ਦੇ ਵਿੱਚ ਪਾਕਿਸਤਾਨੀ ਟੈਲੀਵਿਜ਼ਨ ਦਾ ਪਹਿਲਾ ਉਦਘਾਟਨੀ ਸਮਾਰੋਹ ਹੋਇਆ ਜੀ, ਉੱਥੇ ਪਾਕਿਸਤਾਨ ਦੇ ਬਹੁਤ ਵੱਡੇ ਪੰਜਾਬੀ ਸਿੰਗਰ ਜਨਾਬ ਤੁਫਾਇਲ ਨਿਆਜ਼ੀ ਨੇ ਵੀ ਉਹ ਗੀਤ ਗਾਇਆ ਸੀ, ਜਿਹਦੀ ਵੀਡੀਓ ਅੱਜ ਵੀ ਯੂਟਿਊਬ ਤੇ ਉਪਲਬਧ ਹੈ ਜੀ। ਉਹ ਗੀਤ ਸੀ ਲਾਈ ਬੇਕਦਰਾਂ ਨਾਲ ਯਾਰੀ ਟੁੱਟ ਗਈ ਤੜਕ ਕਰਕੇ, ਉਹ ਗੀਤ ਵੀ ਚਾਨਣ ਗੋਬਿੰਦਪੁਰੀ ਹੋਰਾਂ ਦਾ ਸੀ, ਬਾਅਦ ਦੇ ਵਿੱਚ ਚੜ੍ਹਦੇ ਪੰਜਾਬ ਦੇ ਵਿੱਚ ਵੀ ਰਿਕਾਰਡ ਹੋਇਆ, ਉਹ ਬਹੁਤ ਕਲਾਕਾਰਾਂ ਨੇ ਗਾਇਆ, ਲਹਿੰਦੇ ਪੰਜਾਬ ਚ ਵੀ ਹੋਇਆ, ਪਰ ਚਾਨਣ ਗੋਬਿੰਦਪੁਰੀ ਦੇ ਨਾਂ ਨੂੰ ਕੋਈ ਨੀ ਜਾਣਦਾ, ਨਾ ਹੀ ਇਹ ਕਿਸੇ ਨੂੰ ਪਤਾ ਕਿ ਗੀਤ ਟੁੱਟ ਗਈ ਤੜਕ ਕਰਕੇ ਲਾਈ ਬੇਕਦਰਾਂ ਨਾਲ ਯਾਰੀ ਗੋਬਿੰਦਪੁਰੀ ਜੀ ਦਾ। ਠੀਕ ਹੈ, ਇੱਕ ਹੋਰ ਵੀ ਤੁਸੀਂ ਮਹਿਸੂਸ ਕੀਤਾ ਹੋਣਾ, ਇਹ ਜਿਹੜੇ ਪੁਰਾਤਨ ਗੀਤਕਾਰ ਸੀ ਸਮ ਹਾਓ ਵੀ ਉਹਨਾਂ ਦੀ ਪੋਇਟਰੀ ਜਾਂ ਉਹਨਾਂ ਦੀ ਜਿਹੜਾ ਗੀਤ ਹੈ ਉਹਦੀ ਇੱਕ ਇੱਕ ਸਤਰ ਇੰਨੀ ਪਿਆਰੀ ਹੁੰਦੀ ਹੈ ਔਰ ਤੁਹਾਡੀ ਆਤਮਾ ਦੇ ਵਿੱਚ ਉਹ ਐਨ ਖੁੱਭਦੀ ਜਾਂਦੀ ਹੈ
ਔਰ ਤੁਹਾਨੂੰ ਯਾਦ ਹੁੰਦੀ ਜਾਂਦੀ ਹੈ। ਕਮਾਲ ਦੀ ਗੱਲ ਹੈ, ਹੋਰ ਆਪਾਂ ਚੀਜ਼ਾਂ ਬਹੁਤ ਸੁਣਦੇ ਹੈ, ਆਈ ਚੰਗੀ ਲੱਗੀ ਭੁੱਲ ਗਏ ਤੁਸੀਂ, ਲੇਕਿਨ ਇਹਨਾਂ ਪੁਰਾਤਨ ਗੀਤਾਂ ਦੀਆਂ ਜਿਹੜੀਆਂ ਉਹ ਸਤਰਾਂ ਨੇ ਜਾਂ ਉਹਨਾਂ ਦੇ ਮੁੱਖੜੇ ਨੇ ਜਾਂ ਉਹਨਾਂ ਦੇ ਅੰਤਰੇ ਨੇ, ਉਹ ਤੁਸੀਂ ਜਿਸ ਦਿਨ ਕਿਤੇ ਮੇਰੇ ਵਰਗੇ ਬੰਦੇ ਨੂੰ ਵੀ ਸਵੇਰ ਵੇਲੇ ਕਿਤੇ ਯਾਦ ਆ ਜਾਣ, ਤੂੰ ਕਿੰਨਾ ਚਿਰ ਉਹ ਤੁਹਾਡੀ ਸਮਿਰਤੀ ਵਿੱਚ ਦੀ ਲੰਘਦੇ ਜਾਂਦੇ ਨੇ, ਤੁਸੀਂ ਉਹਨਾਂ ਨੂੰ ਯਾਦ ਕਰਦੇ ਰਹਿੰਦੇ, ਤੁਹਾਡੇ ਕੋਲ ਵਾਰ ਵਾਰ ਉਹ ਸਤਰਾਂ ਤੁਹਾਡੇ ਕੋਲ ਆਈ ਜਾਂਦੀਆਂ ਨੇ। ਇਹ ਕਿੱਡੀ ਖੂਬਸੂਰਤੀ ਸੀ ਉਹਨਾਂ ਗੀਤਕਾਰਾਂ ਦੀ, ਕਿੰਨੀ ਗਹਿਰੀ ਗੱਲ ਸੀ ਕਿ ਤੁਹਾਡੇ ਦਿਲ ਦੇ ਵਿੱਚ ਉਤਰ ਜਾਂਦੀਆਂ ਸੀ ਸਾਰੀਆਂ ਗੱਲਾਂ। ਇਹ ਸਿਰਫ ਇਹ ਨਹੀਂ ਵੀ ਬਸ ਇੱਕ ਵਾਰੀ ਸੁਣੀਆਂ ਤੇ ਅਗਲੇ ਪਾਸੇ ਗਾਹ ਤੁਰ ਗਏ, ਉਹ ਤੁਹਾਡਾ ਹਿੱਸਾ ਬਣਦੀਆਂ ਸੀ ਉਹ। ਜੀ ਮਾਨ ਸਾਹਿਬ, ਇਹਦੇ ਵਿੱਚ ਨਾ ਮੈਂ ਕੁਝ ਪੱਖ ਐਸੇ ਉਜਾਗਰ ਕੀਤੇ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਮੈਂ ਉਹਦੀ ਪੁਸ਼ਟੀ ਕਰਨ ਲੱਗਿਆ ਜੀ, ਕਿ ਸਿੱਖ ਪੰਥ ਦੇ ਕਈ ਬਹੁਤ ਵੱਡੇ ਬੰਦੇ ਹੋਏ ਹੈ, ਜਿਨ੍ਹਾਂ ਚੋਂ ਗਿਆਨੀ ਸੋਹਣ ਸਿੰਘ ਸੀਤਲ ਦਾ ਨਾਂ ਅਸੀਂ ਸਾਰਿਆਂ ਨੇ ਸੁਣਿਆ। ਬਿਲਕੁਲ ਠੀਕ ਹੈ ਜੀ, ਤਾਂ ਗਿਆਨੀ ਸੋਹਣ ਸਿੰਘ ਸੀਤਲ ਦਾ ਮਲਕੀ ਕੀ ਮਾਂ ਹਰ ਬੰਦੇ ਨੇ ਸੁਣਿਆ, ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ। ਜਿੱਥੋਂ ਤੱਕ ਤੁਸੀਂ ਸ਼ਬਦਾਂ ਦੀ ਗੱਲ ਕੀਤੀ ਹੈ, ਤਾਂ ਸੀਤਲ ਸਾਹਿਬ ਦਾ ਇੱਕ ਗੀਤ ਸੀ, ਤੁਸੀਂ ਉਹਨਾਂ ਦੀ ਗੁੰਦਿਆ ਦੇਖੋ ਕਿੱਦਾਂ ਉਹਨਾਂ ਨੇ, ਕਿ ਮੇਲੇ ਮੁਕਤਸਰ ਦੇ ਚੱਲ ਚੱਲੀਏ ਨੰਦ ਦੇ ਵੀਰਾ, ਸੁੱਖ ਨਾ ਲਾ ਆਵਾ ਜੋ ਸੁੱਕੀਆਂ ਸੀ ਬੰਦੀ ਕਲੀਰਾ, ਆਏ ਹੋਏ ਹੋਰ ਵੀ ਕਈ, ਆਏ ਹੋਣੇ ਹੋਰ ਵੀ ਕਈ, ਉੱਥੇ ਸਾਲੀਆਂ ਤੇ ਸਾਢੂ ਤੇਰੇ, ਦੱਸੂ ਮੈਂ ਵੀ ਹਾਨਣਾ ਨੂੰ ਪੈਣ ਉੱਛਲ ਉੱਛਲ ਚਾ ਮੇਰੇ, ਥੇਵਾ ਮੁੰਦਰੀ ਦਾ ਆਹ ਲੱਭਿਆ ਪੰਜਾਬ ਚੋ ਹੀਰਾ, ਮੇਲੇ ਮੁਕਤਸਰ ਦੇ ਚੱਲ ਚੱਲੀਏ ਨੰਦ ਦੇ ਵੀਰਾ। ਹੁਣ ਤੁਸੀਂ ਖੂਬਸੂਰਤੀ ਵੇਖੋ ਇਹਦੇ ਵਿੱਚ, ਜਿਹੜੀ ਆਖਰੀ ਗੱਲ ਮੈਂ ਸਾਰਾ ਗੀਤ ਨੀ ਤੁਹਾਡੇ ਨਾਲ ਸਾਂਝਾ ਕਰੂ, ਠੀਕ, ਹੁਣ ਉਹ ਕੁੜੀ ਦੇ ਜਜ਼ਬਾਤ ਵੇਖੋ, ਉਹਦੇ ਮਨ ਦੀ ਵੇਦਨਾ ਵੇਖੋ, ਜਿਹੜੀ ਆਪਣੇ ਘਰ ਵਾਲੇ ਨਾਲ ਗੱਲ ਕਰ ਰਹੀ ਹੈ, ਨਵੀਂ ਵਿਅੰਦਰ ਕੁੜੀ, ਕਹਿੰਦੀ ਆ ਦਿਨ ਨਹੀਂ ਲੱਭਣੇ, ਦੇਖੋ ਭਵਿੱਖ ਉਹਦਾ ਕੀ ਦਿਖਦਾ, ਆ ਦਿਨ ਨਹੀਂ ਲੱਭਣੇ ਬਾਹੋਂ ਫੜਨਾ ਕਿਸੇ ਨੇ ਨਿੱਤ ਕਹਿਣਾ, ਜੋਬਨ ਆਣ ਵੰਡਿਆ ਆਉਂਦੇ ਸਾਲ ਨੂੰ ਚੰਨੀ ਦਾ ਨਹੀਂ ਰਹਿਣਾ, ਬਹੁਤਾ ਕੁਝ ਨਹੀਂ ਉਹ ਮੰਗਦੀ ਇੱਕ ਲੈ ਦੇ ਰੰਗੀਨ ਗੱਡੀਰਾ, ਮੇਲੇ ਮੁਕਤਸਰ ਦੇ ਚੱਲ ਚੱਲੀਏ ਨੰਦ ਦਿਆ ਵੀਰਾ। ਬੱਲੇ ਬੱਲੇ, ਕਿੱਡੀ ਗੁੱਜੀ ਗੱਲ, ਕਿੱਡੀ ਵੱਡੀ ਗੱਲ ਉਹਨਾਂ ਨੇ ਚਾਰ ਸਫਰਾਂ ਚ ਲਿਖੀ। ਵਾਕਈ ਵਾਕਈ, ਬੱਲੇ ਬੱਲੇ, ਬਹੁਤ ਥੋੜੀ ਜੀ ਗੱਲ ਵਲ ਪਾ ਕੇ ਪਾਈ ਹੈ, ਬਹੁਤ ਪਿਆਰੀ ਗਡੀਰਾ ਲੈ ਦੇ ਤੂੰ ਬੱਲੇ ਬੱਲੇ, ਫਿਰ ਗਡੀਰਾ ਕਿਹਨੇ ਤੋਰਨਾ ਹੈ। ਹਾਏ ਹਾਏ ਹਾਏ, ਵਾਹ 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 ਵਾਹ। ਇਸੇ ਤਰ੍ਹਾਂ ਸਾਡੇ ਸਿੱਖ ਜਗਤ ਦੇ ਨਾ ਇੱਕ ਹੋਰ ਬਹੁਤ ਵੱਡੇ ਵਿਦਵਾਨ ਢਾਡੀ ਸੀ, ਗਿਆਨੀ ਦਿਆ ਸਿੰਘ ਦਿਲਬਰ, ਉਹਨਾਂ ਦੇ ਕੁਝ ਗੀਤ ਸੀ ਕਿ ਮਾਏ ਨੀ ਵਿਚੋਲਾ ਮਰ ਜੇ ਜੀਜਾ ਲੱਭਿਆ ਤਵੇ ਤੋਂ ਕਾਲਾ, ਭੈਣ ਰੋਂਦੀ ਰਾਜਦੀ ਨੀ ਕਹਿੰਦੇ ਜ਼ਹਿਰ ਮੰਗਾ ਕੇ ਖਾ ਲੈ। ਕੁਛ ਗੀਤਕਾਰ ਹੈਗੇ ਨੇ ਜਿਨ੍ਹਾਂ ਦਾ ਆਪਣਾ ਨਾਮ ਨਿਸ਼ਾਨ ਵੀ ਬਣਿਆ ਹੋਇਆ, ਲੋਕ ਉਹਨਾਂ ਨੂੰ ਜਾਣਦੇ ਨੇ, ਜਿਵੇਂ ਬਾਬੂ ਸਿੰਘ ਮਾਨ, ਦੇਵ ਤਰੀਕਿਆਂ ਵਾਲਾ, ਬੜੇ ਉਹ ਮਤਲਬ ਉਹਨਾਂ ਦੇ ਉਹੋ ਜਿਹੇ ਨੇ, ਲੇਕਿਨ ਕਿੰਨੇ ਹੀ ਉਹੋ ਜਿਹੇ ਨੇ, ਤੁਸੀਂ ਸੱਠਾਂ ਦੀ ਗੱਲ ਕੀਤੀ ਹੈ, ਉਹਨਾਂ ਦੇ ਵਿੱਚ ਕਿੰਨੇ ਉਹੋ ਜਿਹੇ ਨੇ ਜਿਨ੍ਹਾਂ ਦਾ ਜਿਨ੍ਹਾਂ ਨੇ ਲਿਖਿਆ ਬਹੁਤ ਕੁਛ ਹੈ, ਉਹਨਾਂ ਦਾ ਗਾਇਆ ਬਹੁਤ ਵਧੀਆ ਗਿਆ, ਉਹਨੂੰ ਸੁਣਿਆ ਲੋਕਾਂ ਨੇ ਵਾਰ ਵਾਰ, ਲੇਕਿਨ ਉਹ ਜਿਹਦੀ ਕਿਰਤ ਹੈ, ਜਿਹਨੇ ਉਹ ਸ਼ਬਦ ਪਰੋਏ ਨੇ ਉਸ ਗੱਲ ਦੇ ਵਿੱਚ, ਜਿਹਦੇ ਉੱਪਰ ਸਾਰਾ ਕੁਛ ਬੇਸਡ ਹੈ, ਉਸ ਸ਼ਰੀਫ ਬੰਦੇ ਦਾ, ਉਸ ਗਰੀਬ ਬੰਦੇ ਦਾ ਉਹ ਨਾਂ ਨਹੀਂ ਬਣਿਆ ਜਿਹੜਾ ਬਣਨਾ ਚਾਹੀਦਾ ਸੀ। ਪਰ ਤੁਹਾਡੇ ਵਰਗੇ, ਤੁਹਾਡੀ ਜਿਹੜੀ ਹਿੰਮਤ ਹੈ, ਤੁਹਾਡੀ ਜਿਹੜੀ ਇਸ ਕਿਸਮ ਦੀ ਜਿਹੜੀ ਤੁਸੀਂ ਹਿੰਮਤ ਕਰ ਰਹੇ ਹੋ, ਇਹਦੇ ਰਾਹੀਂ ਜੋ ਕੁਛ ਹੋ ਰਿਹਾ, ਮੈਨੂੰ ਲੱਗਦੀ ਹੈ ਵੀ ਜਿਹੜੀਆਂ ਚੀਜ਼ਾਂ ਲੋਕਾਂ ਕੋਲੋਂ ਨਹੀਂ ਕਿਸੇ ਤਰੀਕੇ ਦੇ ਨਾਲ ਕਾਬੂ ਆਈਆਂ ਸੀਗੀਆਂ, ਉਹ ਤੁਹਾਡੀਆਂ ਕਿਤਾਬਾਂ ਪੜ੍ਹ ਕੇ, ਉਹ ਪੂਰੇ ਦਾ ਪੂਰਾ ਗੀਤ ਦੇਖ ਕੇ, ਫਿਰ ਉਹ ਸਾਰੇ ਦਾ ਸਾਰਾ ਮੰਜ਼ਰ ਜਿਹੜਾ ਹੈਗਾ ਉਹਨਾਂ ਨੂੰ ਯਾਦ ਵੀ ਆਏਗਾ, ਉਹ ਚੰਗਾ ਵੀ ਲੱਗੇਗਾ, ਔਰ ਉਹਦੇ ਵਾਸਤੇ ਸਾਡੇ ਵੱਲੋਂ ਵੀ ਬਹੁਤ ਸ਼ੁਭ ਕਾਮਨਾਵਾਂ ਨੇ ਤੁਹਾਡੇ ਵਾਸਤੇ।
ਜਿਹੜੀ ਤੁਸੀਂ ਹਿੰਮਤ ਕਰ ਰਹੇ ਹੋ ਜੀ। ਮਾਨ ਸਾਹਿਬ ਤੁਹਾਡੀ ਗੱਲ ਚ ਇੱਕ ਸਵਾਲ ਉਪਜਿਆ, ਜਿਹੜੀ ਤੁਸੀਂ ਗੱਲ ਬੋਲੀ ਉਹਦੇ ਚ ਇੱਕ ਸਵਾਲ ਉਪਜਿਆ ਜੀ। ਜਿਨ੍ਹਾਂ ਗੀਤਕਾਰਾਂ ਤੇ ਮੈਂ ਕੰਮ ਕੀਤਾ ਉਹ ਸਿਰਫ 1935 ਤੱਕ ਦੇ ਤੇ ਕੀਤਾ। ਅੱਛਾ ਜੀ। ਉਹਨਾਂ ਚ ਕੋਈ ਵੀ ਗੀਤਕਾਰ ਜਿਸਮਾਨੀ ਤੌਰ ਤੇ ਸਾਡੇ ਕੋਲੇ ਮੌਜੂਦ ਨਹੀਂ। ਜਿਹੜਾ ਜਿਸਮਾਨੀ ਤੌਰ ਤੇ ਮੌਜੂਦ ਹੈ ਉਹਦੇ ਤੇ ਕੰਮ ਕਰਨਾ ਬੜਾ ਸੁਖਾਲਾ ਹੈ। ਠੀਕ ਹੈ। ਉਹਨਾਂ ਚ ਇੱਕ ਵੀ ਗੀਤਕਾਰ ਸਾਡੇ ਕੋਲੇ ਮੌਜੂਦ ਨਹੀਂ ਜੋ ਇਸ ਜਹਾਨੋਂ ਤੁਰ ਗਏ, ਪਰ ਉਹਨਾਂ ਦੀ ਕਲਮ ਚੋਂ ਨਿਕਲੇ ਹੋਏ ਗੀਤ ਅਸੀਂ ਆਪਣੀਆਂ ਦਾਦੀਆਂ ਨਾਨੀਆਂ ਪਿਓ ਦਾਦੇ ਮਾਵਾਂ ਤੋਂ ਸੁਣੇ ਤੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਸੁਣਾ ਰਹੇ ਹਾਂ। ਮੈਂ ਉਹਨਾਂ ਗੀਤਕਾਰਾਂ ਦੀ ਗੱਲ ਕੀਤੀ। ਬਹੁਤ ਸਹੀ ਹੈ, ਬਹੁਤ ਸਹੀ ਹੈ। ਮੈਂ ਇੱਕ ਸੇਵਾ ਜਗਾਇਆ ਹੈਗਾ ਉਹਨਾਂ ਵੱਡੇ ਲੋਕਾਂ ਦਾ ਤੇ ਮੇਰੇ ਮੁਤਾਬਕ ਪੁਰਾਣੇ ਸਮੇਂ ਦੇ ਜਦੋਂ ਅਸੀਂ ਖੂਹਾਂ ਤੋਂ ਪਾਣੀ ਭਰਦੇ ਹੁੰਦੇ ਨਾ, ਖੂਹ ਦੀ ਮੌਣ ਤੇ ਖੜ ਕੇ ਪਾਣੀ ਲੈ ਕੇ ਜਾਂ ਆਪਣੀ ਪਿਆਸ ਬੁਝਾ ਕੇ ਤੁਰ ਜਾਂਦੇ, ਪਰ ਅਸੀਂ ਕਦੇ ਨੀ ਵੇਖਿਆ ਸੀ ਕਿ ਖੂਹ ਉਸਲੇ ਆਕਾਸ਼ ਤੇ। ਉਹ ਨਾ ਪਹਿਲਾਂ ਇੱਕ ਚੱਕ ਬਣਦਾ ਲੱਕੜ ਦਾ, ਥੱਲੋਂ ਮਿੱਟੀ ਖੁਰਚੀ ਜਾਂਦੀ, ਫਿਰ ਉਹਦੇ ਇੱਟਾਂ ਦੀ ਚਿਣਾਈ ਹੁੰਦੀ ਤੇ ਖੂਹ ਬਣ ਜਾਂਦਾ। ਖੂਹ ਚੱਕ ਦੇ ਉੱਤੇ ਉਸਰਿਆ ਹੁੰਦਾ, ਮੌਣ ਤੇ ਨੀ, ਚੱਕ ਕਦੇ ਕਿਸੇ ਨੂੰ ਦਿਖਾਈ ਨੀ ਸੀ ਦਿੰਦਾ, ਉਹ ਥੱਲੇ ਹੀ ਰਹਿ ਜਾਂਦਾ ਸੀ। ਬਿਲਕੁਲ। ਤੇ ਗੀਤਕਾਰ ਵੀ ਖੂਹ ਦੇ ਚੱਕ ਹੀ ਨੇ। ਇੱਕ ਪੰਜਾਬ ਦੀ ਬੋਲੀ ਸੀ, ਕਹਿੰਦੀ ਸੁਪਨਾ ਹੋ ਗਿਆ ਯਾਰਾ ਵੀ ਖੂਹ ਦੇ ਚੱਕ ਵਾਂਗੂ, ਮੈਂ ਖੂਹ ਦੇ ਚੱਕ ਦੀਆਂ ਬਾਤਾਂ ਪਾਈ। ਵਾਹ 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 ਵਾਹ, ਬਹੁਤ ਅੱਛੇ, ਵਾਕਿਆ ਖੂਹ ਦੇ ਚੱਕ ਵਾਂਗੂ, ਵਾਹ ਵਾਹ। ਸਾਡੇ ਪ੍ਰੋਫੈਸਰ ਨਿਤਨੇਮ ਸਿੰਘ ਹੋਣੀ ਵੀ ਫੇਸਬੁੱਕ ਦੇ ਉੱਪਰ ਇਸ ਵੇਲੇ ਮੈਨੂੰ ਕਾਮੈਂਟ ਭੇਜ ਰਹੇ ਨੇ, ਕਹਿੰਦੇ ਬਾਨ ਸਾਹਿਬ ਸਤਿ ਸ੍ਰੀ ਅਕਾਲ, ਬਹੁਤ ਹੀ ਅਨਮੋਲ ਜਾਣਕਾਰੀ ਬਾਂਸਲ ਸਾਹਿਬ ਹੋਣੀ ਦੇ ਰਹੇ ਨੇ ਤੇ ਭੁੱਲੇ ਵਿਸਰੇ ਗੀਤਕਾਰਾਂ ਬਾਰੇ ਜਾਣ ਕੇ ਬਹੁਤ ਖੁਸ਼ੀ ਹੋਈ। ਪ੍ਰੋਫੈਸਰ ਨਿਤਨੇਮ ਸਿੰਘ ਜੀ ਸ਼ੁਕਰੀਆ ਸਰ, ਤੁਸੀਂ ਇਹ ਸਾਰੀ ਗੱਲ ਸਾਡੇ ਕੋਲ ਪਹੁੰਚਾਈ ਹੈ ਔਰ ਤੁਹਾਡੇ ਵੱਲੋਂ ਇਹ ਗੱਲ ਕਹੀ ਜਾਣੀ ਹੋਰ ਵੀ ਚੰਗੀ ਲੱਗੀ, ਸਾਡੇ ਕੋਲ ਪਹੁੰਚੀ ਔਰ ਹੁਣ ਸਰੋਤਿਆਂ ਤੱਕ ਵੀ ਪਹੁੰਚ ਗਈ। ਵਾਕਿਆ ਹੀ ਅਸੀਂ ਸਹਿਮਤ ਹੈ, ਮੈਂ ਵੀ ਸਹਿਮਤ ਹੈ, ਬਾਂਸਲ ਸਾਹਿਬ ਵੀ ਸਹਿਮਤ ਨੇ। ਜੋ ਕੁਛ ਵੈਸੇ ਇਹ ਭੁੱਲੇ ਵਿਸਰੇ ਗੀਤਕਾਰਾਂ ਪ੍ਰਤੀ ਜਿਸ ਕਿਸਮ ਦੀ ਜਿਸ ਸ਼ਿੱਦਤ ਨਾਲ ਇਹ ਯਤਨ ਕਰ ਰਹੇ ਨੇ, ਗੁਰੂ ਭਲੀ ਕਰੇ, ਉਹ ਕਿਤਾਬ ਜਿਹੜੀ ਇਹਨਾਂ ਦੇ ਮਨ ਵਿੱਚ ਹੈ ਉਹ ਵੀ ਅਜੇ ਛਪੇ ਉਹ ਔਰ ਪਾਠਕਾਂ ਦੇ ਹੱਥ ਵਿੱਚ ਆਵੇ ਔਰ ਕੋਈ ਸੱਜਣ ਇਹਨਾਂ ਨਾਲ ਕੋਈ ਐਸਾ ਕੰਟੈਕਟ ਬਣਾ ਕੇ ਇਹਨਾਂ ਨੂੰ ਇੰਨਾ ਕੁ ਜ਼ਰੂਰ ਆਸਰਾ ਦੇਵੇ ਵੀ ਤੁਸੀਂ ਲਿਖਣ ਵਾਲਾ ਕੰਮ ਕਰੀ ਚਲੋ, ਛਪਾਉਣ ਵਾਲਾ ਕੰਮ ਅਸੀਂ ਕਰਾਂਗੇ। ਮੇਰੇ ਖਿਆਲ ਇਹੋ ਜਿਹੀ ਕੋਈ ਗੱਲ ਹੋ ਜਾਵੇ ਤਾਂ ਬਹੁਤ ਹੀ ਵਧੀਆ ਲੱਗੇ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਸਾਡੇ ਕੋਲ ਸਿਰਫ ਰਹਿ ਗਏ ਨੇ 6 ਮਿੰਟ ਤੇ ਮੈਂ ਚਾਹੂੰਗਾ ਵੀ ਕੋਈ ਐਸੀ ਜ਼ਰੂਰੀ ਗੱਲਾਂ ਬਾਤਾਂ ਜਿਹੜੀਆਂ ਹੁਣ ਤੱਕ ਆਪਾਂ ਨਹੀਂ ਕਿਸੇ ਤਰੀਕੇ ਨਾਲ ਵਾਰਤਾਲਾਪ ਵਿੱਚ ਲਿਆ ਸਕੇ, ਬਾਂਸਲ ਸਾਹਿਬ ਮੰਚ ਹਾਜ਼ਰ ਹੈ, ਤੁਸੀਂ ਉਹ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ ਜੀ। ਮਾਨ ਸਾਹਿਬ ਮੈਨੂੰ ਤਾਂ ਤੁਸੀਂ ਸਵਾਲ ਪੁੱਛੋਗੇ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਊਂਗਾ। ਗੱਲਾਂ ਕਰਨ ਨੂੰ ਤਾਂ ਆਪਾਂ ਸਾਰੀ ਰਾਤ ਕਰੀ ਚੱਲੀਏ, ਮੇਰੇ ਖਿਆਲ ਨਹੀਂ ਮੁੱਕਣੀ ਆ। ਜੀ ਜੀ ਜੀ, ਨਹੀਂ ਉਹ ਮਤਲਬ ਮੈਂ ਇਨਡਾਇਰੈਕਟਲੀ ਸਵਾਲ ਉਹ ਕਰ ਵੀ ਦਿੱਤੇ ਨੇ ਜਿਹੜੇ ਮੇਰੇ ਮਨ ਵਿੱਚ ਸੀਗੇ। ਮੈਂ ਚਾਹੁੰਦਾ ਸੀ ਵੀ ਕੋਈ ਹੋ ਸਕਦਾ ਤੁਹਾਡੇ ਮਨ ਚ ਕੋਈ ਐਸੀ ਸੁਜੈਸ਼ਨ ਹੋਵੇ, ਕੋਈ ਐਸੀ ਗੱਲ ਹੋਵੇ ਜਿਹੜੀ ਗੱਲ ਤੁਸੀਂ ਆਪਣੇ ਤੋਂ ਉੱਪਰ ਕਹਿਣਾ ਚਾਹੁੰਦੇ ਹੋਵੋ ਤੇ ਮੈਂ ਮੰਚ ਦੇ ਉੱਪਰ ਤੁਹਾਨੂੰ ਕਹਿਣ ਦਾ ਉਹ ਮੌਕਾ ਜਿਹੜਾ ਹੈਗਾ ਉਹ ਜ਼ਰੂਰ ਮਿਲੇ, ਇਹ ਮੇਰੀ ਜ਼ਿੰਮੇਵਾਰੀ ਹੈ ਜੀ। ਮੈਂ ਇੱਕ ਗੱਲ ਕਹੂੰਗਾ, ਜਿੰਨੇ ਵੀ ਸਰੋਤੇ ਜਿਹੜੇ ਗੀਤ ਨੇ ਨਾ, ਗੀਤਾਂ ਦੀ ਜਿਹੜੀ ਸਰ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਉਹ ਜਾਂ ਗੁਰਬਤ ਹੈ ਜਾਂ ਨਕਾਮ ਇਸ਼ਕ ਹੈ, ਦੋਨੇ ਚੀਜ਼ਾਂ ਚੋਂ ਗੀਤ ਉਪਜਦੇ ਹੈ, ਤੀਜੀ ਥਾਂ ਤੋਂ ਗੀਤ ਨਹੀਂ ਉਪਜਦੇ ਜੀ। ਜਿਹੜੀ ਗੁਰਬਤ ਹਟਾਉਂਦਾ ਬੰਦਾ ਉਹੀ ਗੀਤ ਦੀ ਗੱਲ ਕਰ ਸਕਦਾ ਜੀ, ਜਿਹੜਾ ਗੁਰਬਤ ਤੇ ਇਸ਼ਕ ਚ ਨਾਕਾਮ ਹੈ ਉਹ ਬੰਦਾ ਕਿਤੇ ਨਾ ਕਿਤੇ ਇਕੱਲਾ ਰਹਿ ਜਾਂਦਾ, ਉਹ ਫਿਰ ਕਿਸੇ ਨਸ਼ੇ ਪੱਤੇ ਦਾ ਵੀ ਆਸਰਾ ਲੈਣ ਲੱਗ ਪੈਂਦਾ ਤੇ ਅਸੀਂ ਉਹਦੇ ਤੇ ਇਲਜ਼ਾਮ ਲਾਉਣੇ ਆ ਵੀ ਇਹ ਸ਼ਰਾਬੀ ਹੈ ਜੀ, ਇਹ ਸ਼ਰਾਬੀ ਹੋ ਕੇ ਮਰ ਗਿਆ, ਇਹ ਨਸ਼ਹਿਰੀ ਹੈ, ਨਸ਼ਹਿਰੀ ਹੋ ਕੇ ਮਰ ਗਿਆ। ਪੰਜਾਬ ਦੇ ਲੋਕਾਂ ਨੇ ਤਾਂ ਸ਼ਿਵ ਬਟਾਲਵੀ ਤੇ ਨੂਰਪੁਰੀ ਵਰਗੇ ਬੰਦਿਆਂ ਨੂੰ ਵੀ ਨਹੀਂ ਛੱਡਿਆ। ਠੀਕ ਹੈ ਠੀਕ ਹੈ, ਉਹਨੂੰ ਨੂਰਪੁਰੀ ਦੇਖੋ ਖੂਹ ਦੇ ਵਿੱਚ ਛਾਲ ਮਾਰ ਕੇ ਮਰ ਗਿਆ, ਸ਼ਿਵ ਕਿੰਨੀ ਛੋਟੀ ਉਮਰੇ ਤੁਰ ਗਿਆ। ਤੇ ਹੁਣ ਜੇ ਅਸੀਂ ਨੂਰਪੁਰੀ ਦੀ ਗੱਲ ਕਰੀਏ
ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੋਊ ਵੀ ਨੂਰਪੁਰੀ ਭਗਤ ਸਿੰਘ ਦਾ ਹਾਣੀ ਸੀ। ਜਿਸ ਵੇਲੇ ਉਹ ਪੜ੍ਹਦਾ ਸੀ ਤਾਂ ਉਹਦੇ ਮਨ ਚ ਉਹ ਅੰਗਰੇਜ਼ਾਂ ਪ੍ਰਤੀ ਇੱਕ ਨਫ਼ਰਤ ਸੀ, ਦੇਸ਼ ਆਜ਼ਾਦੀ ਦਾ ਇੱਕ ਵਲਵਲਾ ਸੀ। ਉਹਦੀਆਂ ਜਿਹੜੀਆਂ ਮੁੱਢਲੀਆਂ ਲਿਖਤਾਂ ਜਦੋਂ ਅਸੀਂ ਫਰੋਲਦੇ ਹਾਂ ਕਿ ਫੁੱਲਾਂ ਦੀਆਂ ਸੇਜਾਂ ਤੇ ਸੌਣ ਨੂੰ ਦਿਲ ਨਹੀਂ ਕਰਦਾ, ਸ਼ਗਨਾਂ ਦੀਆਂ ਤਰਬਾਂ ਵੱਜਣ ਗਾਉਣ ਨੂੰ ਜੀ ਨਹੀਂ ਕਰਦਾ, ਬੱਦਲੋ ਵੇ ਗੱਜਣ ਲੱਗੋ, ਬਿਜਲੀਓ ਕੜਕਣ ਲੱਗੋ, ਕਬਰੋ ਨੀ ਸੁੱਤੀਆਂ ਜਾਗੋ, ਸ਼ੇਰੋ ਵੇ ਬੁੱਕਣ ਲੱਗੋ, ਸੀਨਾ ਏ ਲੀਰਾਂ ਲੀਰਾਂ ਸਿਉਣ ਨੂੰ ਦਿਲ ਨਹੀਂ ਕਰਦਾ, ਮੇਰਾ ਗੁਲਾਮ ਜੀਵਨ ਜਿਉਣ ਨੂੰ ਦਿਲ ਨਹੀਂ ਕਰਦਾ। ਠੀਕ ਹੈ ਜੀ, ਜਦੋਂ ਮਹਾਰਾਣੀ ਜਿੰਦਾ ਦੀ ਤਲਵਾਰ ਨਾਲ ਜਾ ਕੇ ਗੱਲਾਂ ਕਰਦਾ ਲਾਹੌਰ ਦੇ ਸ਼ਾਹੀ ਕਿਲੇ ਚ, ਉਸ ਤੋਂ ਬਾਅਦ ਦੇਸ਼ ਆਜ਼ਾਦ ਵੀ ਹੋ ਗਿਆ, ਉਹ ਥਾਣੇਦਾਰ ਵੀ ਲੱਗ ਗਿਆ, ਸਮਝੇ ਕਿ ਨਹੀਂ ਗੱਲ, ਪਰ ਜੋ ਉਹਦੇ ਮਨ ਚ ਮਹਿਲ ਉਸਾਰਿਆ ਸੀ, ਆਜ਼ਾਦ ਭਾਰਤ ਦਾ ਇੱਕ ਸੁਪਨਾ ਲਿਆ ਸੀ, ਉਸ ਕਿਲੇ ਦੀਆਂ ਜਦੋਂ ਇੱਟਾਂ ਡਿੱਗਣੀਆਂ ਸ਼ੁਰੂ ਹੋਈਆਂ, ਉਹਦੇ ਮਨ ਦਾ ਉਸਰਿਆ ਹੋਇਆ ਮਹਿਲ ਡਿੱਗਣਾ ਸ਼ੁਰੂ ਹੋਇਆ, ਤਾਂ ਉਹਨੂੰ ਬਰਦਾਸ਼ਤ ਨਹੀਂ ਕਰ ਸਕਿਆ, ਉਹ ਖੂਹ ਚ ਛਾਲ ਮਾਰ ਕੇ ਤਾਂ ਮਰਿਆ। ਉਹਨੂੰ ਭੁੱਖ ਨੇ ਗਰੀਬੀ ਨੇ ਸਤਾਇਆ ਕਿ ਮੈਂ ਆਜ਼ਾਦ ਭਾਰਤ ਮੇਰਾ ਏਦਾਂ ਦਾ ਹੋਊ ਜਿੱਥੇ ਸਭ ਨੂੰ ਬਰਾਬਰ ਰੱਤਾ ਦਾ ਅਧਿਕਾਰ ਮਿਲੂਗਾ, ਪਰ ਉਹ ਨਹੀਂ ਮਿਲੇ। ਤਾਂ ਗੀਤਕਾਰ ਦੇ ਮਨ ਦੀ ਵੇਦਨਾ ਜਦੋਂ ਲਿਖਦਾ ਕਿ ਤੂੰ ਉੱਡ ਜਾ ਭੋਲਿਆ ਪੰਛੀ, ਤੂੰ ਆਪਣੀ ਜਾਨ ਬਚਾ। ਕਿਉਂਕਿ ਗੀਤਕਾਰ ਦੇਸ਼ ਕੌਮ ਦਾ ਸਰਮਾਇਆ ਹੁੰਦੇ ਨੇ, ਉਹਨਾਂ ਨੇ ਉਹ ਇਤਿਹਾਸ ਲਿਖਣਾ ਹੁੰਦਾ ਜਿਹੜਾ ਹਵਾ ਚ ਲਿਖਿਆ ਜਾਂਦਾ, ਜਿਹੜਾ ਪੀੜ੍ਹੀ ਦਰ ਪੀੜ੍ਹੀ ਪਹੁੰਚਦਾ, ਉੱਥੋਂ ਦੀਆਂ ਉਸ ਸਮੇਂ ਦੀਆਂ ਕਦਰਾਂ ਕੀਮਤਾਂ ਉਹਨਾਂ ਦੇ ਗੀਤਾਂ ਚ ਪਰੋਨੀਆਂ ਹੁੰਦੀ। ਕੋਈ ਸ਼ੱਕ ਨੀ, ਕੋਈ ਸ਼ੱਕ ਨੀ। ਔਰ ਮੈਂ ਜਾਂਦਿਆਂ ਜਾਂਦਿਆਂ ਇਹ ਗੱਲ ਵੀ ਸ਼ਾਮਿਲ ਕਰਦਿਆਂ, ਸਾਡੇ ਬਹੁਤ ਹੀ ਪਿਆਰੇ ਦੋਸਤ ਨੇ ਸੁਰਜੀਤ ਭੁੱਲਰ ਸਾਹਿਬ, ਬਹੁਤ ਵੱਡੇ ਲੇਖਕ ਨੇ, ਬਹੁਤ ਸ਼ਾਨਦਾਰ ਉਹਨਾਂ ਦੀਆਂ ਪੁਸਤਕਾਂ ਨੇ, ਉਹ ਵੀ ਆਪਣਾ ਕਾਮੈਂਟ ਭੇਜ ਰਹੇ ਨੇ, ਕਹਿੰਦੇ ਜਾਣਕਾਰੀ ਭਰਪੂਰ, ਗੱਲਬਾਤ ਸੁਣ ਕੇ ਆਨੰਦ ਆ ਗਿਆ ਬਾਂਸਲ ਜੀ, ਅਤੇ ਤੁਹਾਨੂੰ ਵਧਾਈ। ਭੁੱਲਰ ਸਾਹਿਬ, ਤੁਹਾਡੇ ਵੱਲੋਂ ਇਸ ਕਿਸਮ ਦੇ ਸ਼ਬਦ ਆਉਣੇ, ਤੁਸੀਂ ਪੰਜਾਬ ਸਰਕਾਰ ਵਿੱਚ ਐਡੇ ਵੱਡੇ ਅਫਸਰ ਰਹੇ ਹੋ ਔਰ ਲੇਖਕ ਦੇ ਤੌਰ ਦੇ ਉੱਪਰ ਤੁਸੀਂ ਇਸਟੈਬਲਿਸ਼ਡ ਹੋ, ਤੁਹਾਡੀਆਂ ਕਿਤਾਬਾਂ ਬਾਰੇ ਲੋਕ ਜ਼ਿਕਰ ਕਰਦੇ ਨੇ ਔਰ ਤੁਹਾਡੇ ਰਾਹੀਂ ਇਸ ਕਿਸਮ ਦੇ ਲਫ਼ਜ਼ ਸਾਡੇ ਤੱਕ ਪਹੁੰਚ ਰਹੇ ਨੇ ਕਿ ਤੁਹਾਨੂੰ ਆਨੰਦ ਆ ਗਿਆ। ਸਾਨੂੰ ਇਹ ਲੱਗਦਾ ਕਿ ਸਾਡਾ ਇਹ ਜਿਹੜਾ ਯਤਨ ਹੈ ਉਹ ਸਫਲ ਹੋ ਗਿਆ, ਤੁਹਾਡੇ ਵਰਗੇ ਜਿਹੜੇ ਵਿਅਕਤੀ ਨੇ ਜਦੋਂ ਉਹ ਇਸ ਕਿਸਮ ਦੇ ਅਲਫਾਜ਼ ਲਿਖਦੇ ਨੇ। ਮਿਹਰਬਾਨੀ, ਜਿਉਂਦੇ ਰਹੋ ਔਰ ਇਸ ਕਿਸਮ ਦੀਆਂ ਜਿਹੜੀਆਂ ਟਿੱਪਣੀਆਂ ਨੇ ਸਾਨੂੰ ਭੇਜਦੇ ਰਿਹਾ ਕਰੋ। ਲਓ ਜੀ, ਆਪਣੇ ਕੋਲ ਸਿਰਫ 2 ਮਿੰਟ ਨੇ, ਜਾਂਦੇ ਜਾਂਦੇ ਕੁਛ ਹੋਰ ਕੁਛ ਕਹਿਣਾ ਚਾਹੋਗੇ, ਨਹੀਂ ਤਾਂ ਪ੍ਰੋਗਰਾਮ ਦੀ ਸਮਾਪਤੀ ਹੈ। ਬਾਂਸਲ ਸਾਹਿਬ, ਮਾਨ ਸਾਹਿਬ, ਮੈਂ ਐਡਾ ਸਿਆਣਾ ਨੀ, ਮੇਰੀ ਇੰਨੀ ਉਮਰ ਨੀ, ਮੈਂ ਕੋਈ ਸੰਦੇਸ਼ ਦੇ ਸਕਾਂ ਜਾਂ ਕੁਝ ਕਹਿ ਸਕਾਂ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਪੋਚਵੀਂ ਜੀ ਪੱਗ ਕਿਤੇ ਲੜ ਛੱਡਿਆ ਹੋਵੇ, ਧੂਆਂ ਚਾਦਰਾ ਨਜ਼ਰ ਨਾ ਆਵੇ, ਸਾਂਭ ਲਓ ਪੰਜਾਬੀ ਜੇ ਸਾਂਭ ਸਕਦੇ ਸਾਡਾ ਵਿਰਸਾ ਵਿਸਰਦਾ ਜਾਵੇ, ਸਾਂਭ ਲਓ ਪੰਜਾਬੀ ਜੇ ਸਾਂਭ ਸਕਦੇ ਸਾਡਾ ਵਿਰਸਾ ਵਿਸਰਦਾ ਜਾਵੇ। ਔਰ ਮੈਂ ਕਰਜ਼ਾ ਹੀ ਹਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਘੰਟਾ ਮੇਰੀ ਕਮਲੀ ਰਮਣੀਆਂ ਨੂੰ ਬਰਦਾਸ਼ਤ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਹੁਤ ਮਿਹਰਬਾਨੀ ਦੋਸਤੋ, ਸਾਡੇ ਨਾਲ ਜੁੜੇ ਹੋਏ ਸਨ ਅਸ਼ੋਕ ਬਾਂਸਲ ਮਾਨਸਾ ਵਾਲੇ, ਔਰ ਉਹਨਾਂ ਨੇ ਬੜੀ ਖੂਬਸੂਰਤੀ ਨਾਲ, ਬੜੀ ਨਿਮਰਤਾ ਨਾਲ ਸਾਰੀਆਂ ਗੱਲਾਂ ਕਹੀਆਂ ਨੇ। ਉਹਨਾਂ ਨੇ ਆਪਣੀ ਇੱਛਾ ਵੀ ਪ੍ਰਗਟ ਕੀਤੀ ਹੈ ਔਰ ਜੋ ਕੁਛ ਉਹਨਾਂ ਨੇ ਕਿਹਾ ਹੈ ਗੀਤਕਾਰਾਂ ਬਾਰੇ, ਜਿਹੜੀ ਖੋਜ ਉਹਨਾਂ ਦੀ ਹੈਗੀ ਹੈ ਉਹ ਆਪਣੇ ਆਪ 'ਚ ਬੋਲਦੀ ਹੈ। ਔਰ 20 ਸਾਲਾਂ ਦੀ ਹਿੰਮਤ ਜਿਹੜੀ ਹੈਗੀ ਉਹਨੂੰ ਇਕੱਠਿਆਂ ਕਰਕੇ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਉਹਨਾਂ ਨੂੰ ਜਾਣਾ ਪਿਆ ਉਹ ਗਏ ਨੇ, ਅਤੇ ਜਿੱਥੇ ਵੀ ਕਿਸੇ ਗੀਤਕਾਰ ਬਾਰੇ ਕੋਈ ਵੀ ਉਹਨਾਂ ਨੂੰ ਕੋਈ ਜਿਹੜਾ ਮਸ਼ਵਰਾ ਲੈਣ ਦੀ ਲੋੜ ਹੈ ਜਾਂ ਇਨਫੋਰਮੇਸ਼ਨ ਉਹਨਾਂ ਨੂੰ ਪਤਾ ਵੀ ਉੱਥੋਂ ਮਿਲ ਜੂਗੀ, ਉੱਥੇ ਉਹ ਗਏ ਨੇ, ਪੁਰਾਣੇ ਰਿਕਾਰਡ ਇਕੱਠੇ ਕੀਤੇ ਨੇ, ਉਹਨਾਂ ਦੇ ਵਿੱਚੋਂ ਸਾਰੀ ਦੀ ਸਾਰੀ ਇਨਫੋਰਮੇਸ਼ਨ ਕੱਢੀ ਹੈ। ਬਹੁਤ ਬਹੁਤ ਸ਼ਾਨਦਾਰ ਗੱਲਬਾਤ ਹੈ ਔਰ ਮੈਨੂੰ ਬਹੁਤ ਚੰਗਾ ਲੱਗਿਆ ਕਿ ਉਹ ਸਾਡੇ ਨਾਲ ਜੁੜੇ ਹੋਏ ਸਨ ਔਰ ਸਾਡੇ ਨਾਲ ਉਹ ਸਾਰਾ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਸ਼ੇਅਰ ਕੀਤੀਆਂ ਨੇ। ਮੈਂ ਆਪਣੇ ਵੱਲੋਂ, ਅਦਾਰਾ ਚੰਨ ਪਰਦੇਸੀ ਵੱਲੋਂ, ਦੇਸ਼ ਵਿਦੇਸ਼ ਦੇ ਜੁੜੇ ਹੋਏ ਬੇਅੰਤ ਸੂਝਵਾਨ ਸਰੋਤਿਆਂ ਵੱਲੋਂ ਬਾਂਸਲ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਔਰ ਮੇਰੇ ਅਗਲੇ ਸਾਥੀ ਜਿਹੜੇ ਨੇ ਉਹ ਮਾਈਕ੍ਰੋਫੋਨ ਲੈ ਕੇ ਤਿਆਰ ਨੇ, ਆਓ ਉਹਨਾਂ ਦੇ ਪ੍ਰੋਗਰਾਮ ਵਿੱਚ ਜੁੜੀਏ। ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ ਦੀ ਤੁਹਾਨੂੰ ਦਾਅਵਤ ਦਿੰਦਾ ਹੋਇਆ ਤੁਹਾਡੇ ਕੋਲੋਂ ਇਜਾਜ਼ਤ ਚਾਹਵਾਂਗਾ। ਰੱਬ ਰਾਖਾ ਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ।